ਵਾਹਿਗੁਰੂ ਸਾਹਿਬ ਜੀਓ ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰ ਗੋਬਿੰਦ ਹਰ ਰਾਏ ਹਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਿਕ ਭਗਤ ਵੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ ਬੰਦਾ ਕਰ ਅਨੁਰਾਗ ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸੱਚ ਹੋਏ ਵਾਹਿਗੁਰੂ ਜੀ ਕੀ ਫਤਿਹ ਬਿਘਨ ਬਿਨਾਸਨ ਸੋਏ ਵਾਹਿਗੁਰੂ ਜੀ ਕੀ ਫਤਿਹ ਬਿਘਨ ਬਿਨਾਸਨ ਸੋਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਦੋਹਰਾ ਚਿਤ ਪਰ ਮੋਹਦ ਕਾਲਾ ਪਹਿਓ ਮੇਲ ਕਰ ਸੋ ਸਮੁਦਾਏ ਕਰਤ ਪਏ ਆਗਵਨ ਕੋ ਨਿਕਟ ਗੁਰੂ ਹਰ ਰਾਏ ਚਿਤ ਪਰਮੋਦ ਕਾਲਾ ਭਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗੋ ਜੁਗ ਟਲ ਦਸਾਂ ਪਾਤਸ਼ਾਹਾਂ ਦੇ ਆਤਮ ਸਰੂਪ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਕਮਲਾਂ ਵਿਖੇ ਸੋਭਨੀਕ ਪਰਮ ਸਨਮਾਨਯੋਗ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀਓ ਸਤਿਗੁਰਾਂ ਦੀ ਅਪਾਰ ਕਿਰਪਾ ਦਇਆ ਦ੍ਰਿਸ਼ਟੀ ਹੋਈ ਹੈ ਬੜੇ ਵੱਡੇ ਭਾਗ ਸਾਡੇ ਗਰੀਬਾਂ ਦੇ ਕਲਯੁਗੀ ਜੀਵਾਂ ਦੇ ਜਾਗੇ ਹਨ ਜੋ ਆਪਾਂ ਖਾਲਸੇ ਪੰਥ ਦੀ ਰਾਜਧਾਨੀ ਸਾਰੀ ਮਾਨਵਤਾ ਦਾ ਸਾਰੇ ਬ੍ਰਹਿਮੰਡ ਦਾ ਰੂਹਾਨੀਅਤ ਦਾ ਕੇਂਦਰ ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਐਸੇ ਮਹਾਨ ਪਵਿੱਤਰ ਨਗਰ ਦੇ ਵਿੱਚ ਸ਼ਹੀਦਾਂ ਮਹਾਂਪੁਰਖਾਂ ਦੇ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਜੋ ਐਸੇ ਮਹਾਂਪੁਰਖ ਨੇ ਕਿ ਉਹਨਾਂ ਦੀ ਸ਼ਖਸੀਅਤ ਦੇ ਵਿੱਚੋਂ ਪੰਥ ਦੇ ਵਿੱਚ ਅੱਜ ਵੀ ਸਿਰਮੌਰ ਜਥੇਬੰਦੀਆਂ ਚੱਲ ਰਹੀਆਂ ਸਾਧ ਸੰਗਤ ਜੀ ਤਰਨਾ ਦਲ ਤੋਂ ਲੈ ਕੇ ਮਿਸਲ ਸ਼ਹੀਦਾਂ ਦਮਦਮੀ ਟਕਸਾਲ ਇਹ ਉਹ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਦੀ ਸ਼ਖਸੀਅਤ ਦਾ ਹਿੱਸਾ ਹਨ ਐਸੇ ਮਹਾਂਪੁਰਖਾਂ ਦੇ ਪਾਵਨ ਸ਼ਹੀਦੀ ਅਸਥਾਨਾਂ ਵਿਖੇ ਬੜੀ ਪ੍ਰੇਮਾ ਭਾਵਨੀ ਨਾਲ ਜੁੜ ਰਹੇ ਹਾਂ ਆਪਣੇ ਦੁੱਖਾਂ ਦੁਸ਼ਵਾਰੀਆਂ ਨੂੰ ਦੂਰ ਕਰਵਾਉਣ ਲਈ ਅਰਦਾਸਾਂ ਕਰ ਰਹੇ ਹਾਂ ਮਹਾਰਾਜ ਸਾਡੇ ਵਿਘਨ ਵਿਨਾਸ਼ਨ ਦੂਰ ਕਰੋ ਸਾਡੇ ਕਾਰਜ ਰਾਸ ਕਰੋ ਸਾਨੂੰ ਤੰਦਰੁਸਤੀਆਂ ਦਿਓ ਸਾਡੇ ਪਰਿਵਾਰਾਂ ਵਿੱਚ ਸੁੱਖ ਵਰਤਾਓ ਇਹ ਕਾਮਨਾ ਲੈ ਕੇ ਆਪਾਂ ਆਉਂਦੇ ਹਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਅਤੇ ਮੇਰਾ ਸਤਿਗੁਰੂ ਐਸਾ ਡਾਢਾ ਹੈ
जेड़े कारज नूं संसार असंभव कह दिंदा है, हथ खड़े कर दिंदा है, जो गुरु के दर ते ढह पैने ते वह भी कारज मेरे पातशाह जी के दर तो हुंदे ने। बेअंत संगत आउंदियां ने शुकराने करन। एक दो दिन पहला एक गुरमुख प्यारे मिले ने, सतगुरां दे घर शुकराना करन आए ने। सात संगत जी, चौथी स्टेज कैंसर तो मेरे पातशाह जी ने तंदुरुस्तियां बख्श दित्तियां। मेरा बैद गुरु गोबिंदा, हर हर नाम औखद मुख देव है, कट है जम की फंदा। ओ कारज जेड़े असंभव ने उन्हां नूं भी मेरा सतगुरु जी संभव कर दिंदा। आपां सारे आउने आ अरदासां करन, बेनतियां करन, ते ऐसा ही इतिहास चलदा पिया सी। जिन्हां नूं जगत ठोकरां मारदा, जिन्हां नूं जगत मूँह नहीं लाउंदा, जिन्हां नूं संसार जेड़ा बहुत नीवें जाणदा सी, जदों सतगुरां दे दर ते आए, मेरे पातशाह ने उन्हां दी बांह फड़ लई, ते ऐसी बांह फड़ी खालसा जी जे ठोकरां मारदे सन उन्हां नूं सिर झुकाउणे पै गए, जिहड़े ठुड्डे खांदे रुलदे फिरदे पए सन उन्हां नूं राज भाग प्राप्त हो गए। ये सारी कहानी है महाराज कियां दी, सिद्धुआं ते बराड़ां दे। ये सारे खानदान दियां जड़ां इत्थे ही जा जुड़दियां ने। उन्हां महाराज कियां दी कहानी, चौधरी महाराज दे पुत्र भाई काला, भाई करमा, उन्हां दा सारा खानदान, उन्हां दा कुनबा, उन्हां दा कबीला ठोकरां खांदे किते वसन नूं, जिन्हां नूं ढोई ना मिलदी। गुरु हरिराज साहब जी ने कृपा कीती, थापड़ा दिता, इन्हां नूं बल बख्शिया, जालमां ते जरवाणियां जाबरां दे सामने मत्था लाउण लई तैयार कीता। जैत पुराणे दे नाल इन्हां दा मत्था लगा। कल आपां सुणिया सी जैत पुराणे ने आ के हमला कीता, भाई काले ने सतगुरां दा आसरा लै के अगे हो के टाकरा कीता है। पहला वार जैत ने कीता, और बरशी जदों मारी भाई काले दे दो दंद टुटे, पर जिन्ना भै जैत पुराणे दा बनिया सी ओडी कोई गल ना वेखी। बड़ी फुरती दे नाल भाई काले ने तलवार दा वार कीता, पहला ही वार एडे टिकाणे ते जा के लगा कि साध संगत जी खब्बे मोढ़े तो लैके सज्जी वखी तक तलवार चीर के लंघ गई। धड़म करदा जैत पुराणा धरती ते डिग पिया। उहनूं डिग्गा वेख्या, इहदे संगियां साथियां दे होश फाकता हो गए, चीका मारदे दौड़ गए, ते पंजां क मिंटां दे विच विच ही वह जिहड़े मारन आए सन वह बगैर लाशां चुकियां दौड़ गए, ते जिन्हां नूं डर पाया सी तुहानूं मार देंगे उन्होंने पंजां मिंटां जी मैदान फतेह कर लिया। ये उदों वरतदा है सिर उपर ठाडा गुरसूरा, नानक ताके कारज पूरा। जिहदे सिर ते सतगुरु हाथ धरदा है ना, जा तू मेरा वल है तां क्या मोह छंदा। जदों सतगुरु कृपा कर दिंदे ने ना, जाम गुरु होए वल तनह क्या गार वदीजै, जाम गुरु होए वल लख बाहें क्या कीजै। ऐसी कृपा महाराज दी वरत गई है। महाराज के जित गए ते जैत पुराणा मारिया गया। अगों फिर किवें पिंड वसिया, किवें इन्हां दे मसले हल होए, वो सारी वार्ता आओ श्री गुरप्रताप सूरज ग्रंथ जी दी रास दसवीं दे विच नौवें अंसू दे विच श्रवण करिए। सरबत गुरु की प्यारी संगत, लवाओ हाजरियां, करो रसना नूं पवित्र, आखो जी सतनाम श्री वाहे गुरु जी। दोहरा चित परमोद काला पहयो, मिल कर सो समुदाए। चित विच बड़े प्रसन्न होए भाई काला, भाई करमा ते बाकी दे महाराज के जिन्ने भी सन, सारे बड़े खुश होए, बड़े प्रसन्न होए, ते आपो विच मिल मिल के एक दूजे नाल खुशियां लगे सांझियां करन। करत पए आगवन को निकट गुरु हर राहे। उसे वेले आख्या, आओ जेड़े गुरु ने साडी मदद कीती, सानू हौसला दिता, हिम्मत दिती, जिन्हें साडा कारज रास कीता एडा वड्डा, आओ सब तो पहला सतगुरां दा शुकराना करन चलिए। चौपाई
देख दूर ते जोग कर जोरे। जदों भजे आउण दूरों जिवें सतगुरु महाराज सच्चे पातशाही दा सिंघासन नज़र आउण लगा दूरों ही हाथ जोड़ के दूरों ही डंडौतां करी जान मत्थे टेकी जान। पहुंचे निकट हरख नह थोरे। जदों नेड़े आए इन्ने खुश इन्ने खुश खुशी दे मारियां दे हंजू भी किर खुशी दे मारियां तो बोलिया ना जावे ते फुले ना समाउण बड़ी प्रसन्नता है। चरण कमल पर सीस निवाए अहो। आण के सारिया ने सच्चे पातशाह दे चरणा ते सिर रखिया। धन गरीब निवाज अलाए अहो। धन हो गरीब निवाज धन हो गरीब निवाज सतगुरु। बिरद आपनो सदा संभार हो। तुसी अपना बिरद संभाल दियो तुसी सदा ही गरीबां दे सच्चे पातशाह जी यार बन दियो। बेकसारा यार गुरु गोबिंद सिंह ऐसे हो तुसी। नीचा अंदर नीच जात नीची हूँ अत नीच नानक तिनकै संग साथ। वड्या स्यों क्या रीस जिथे नीच संभालियन तिथे नजर तेरी बख्शीस। गुरु तेग बहादुर साहब गुरु के पुत्र ने पर सदा सादे जे बस्तरां विच रहिंदे खद्दर दियां विच खद्दर दा कुड़ता खद्दर दी दस्तार। किसे ने कहा आप जी गुरु के साहब जादे हो आप जी बिल्कुल आ गरीबां वाला भेख धार के क्यों रहिंदे हो गुरु के साहब जादे हो चंगे बस्तर पहनिया करो। तां मुस्कुराए मंद मंद ते मेरे हजूर कहिंदे ने गुरु दा नाम है गरीब निवाज गरीब बणांगे तां निवाजेगा। ते जे गुरु दे घर तगड़े बन के आना होवे ते मेरे आउंदिया नू कमरा खुला होवे एसी चलदा होवे कमरा ठंडा होवे मेरे आउंदिया नू चाजना। मैं आवां ते मैनू स्पैशल जेड़ा है वो राह बना के दर्शन कराए जान हर चीज़ मिलो अगे पिछे। ठीक है सज्जना फोटवां दा खिचा लेंगा VIP दा बन जाएगा पर गुरु दे दर तो बख्शिश तैनू नहीं मिल सकनी। VIP बन के बख्शिशां नहीं मिलदियां इत्थे बख्शिशां धक्के खाण वालियां नूं मिलदियां ने जिन्हां दे पैर मिधे जांदे ने उन्हां नूं मिलदियां ने जिहड़े परिक्रमा दे विच 2:30 बजे ठाए जांदे ने ना पाणी दियां बाल्टियां पा के उन्हां नूं बख्शिशां मिलदियां। वाहिगुरू असीं किहड़े राह पा गए हाँ। गुरु घर सहूलतां मानण नूं है गुरु घर पिकनिक स्पॉट है गुरु घर को घूमण फिरन दी जगह है। ये तो भगती करन दा अस्थान है ये तो पाप धवाउण दा अस्थान है ये तो अपनियां जड़ां नाल जुड़न दा अस्थान है अपने आप नूं लभण दा अस्थान है। साध संगत जी गुरु घर विच आ के सहूलतां ना भालीए इत्थे आ के फोटवां ना खिचाइए इत्थे आ के विखावा ना करिए। बेनती करां जिन्हें भी भरा दस्तार सजा के आया करिए गुरु दे घर जिन्नियां मेरियां भैणां जो गुरमत दे अनुसार जेड़ी सानू वर्दी जो कपड़े सतगुरां ने सानू सिखाए ने ना सादे ओ पहन के आया करिए। फैशन दा गुरु घर विच कोई थां नहीं जे कोई थां नहीं जे। साध संगत जी जे घूमण फिरन किते गए होइए जिद्दां दे मर्जी कपड़े पाओ जिद्दां दा मर्जी फैशन करो जिद्दां मर्जी फोटोआं खिच्ची जाओ जो मर्जी पर आपां गुरु घर तां बख्शिशां लैण आए हाँ ना इत्थे तां पाप धोण आए हाँ ना इत्थे ते मन हौला करन आए हाँ इत्थे ते आपां खुशियां लैण आए हाँ दुख गवाउण आए। इस लई निमाणे बन के निताणे बन के नीवें बन के आईए। जे गुरु घर आ के पैर मिध्या गया है शुक्र करिए मेरे को पाप कटे गए। जे गुरु घर आके को धक्का पै गया है शुक्र करिए वाहेगुरु की दरगाह दे विच धक्के पैणों बच जाएंगे। जे गुरु कियां परिक्रमा दे विच वेखो मैं बेनती करा को बच्चियां वाला है को परिवार दूरों आया होर गल है कोई एवें असी आण के जिद करी जाइए। सब तो वधिया तरीका है जे आपां दरबार साहब आए हाँ ना खालसा जी महापुरखां दा गुरमुखां दा ये प्यारा बचन के कमरे विच पिया बंदा आलस दा ढाया होवे मन बेईमान हो जाए अमृत वेले ना जागया जावे
पर जे तू दरबार साहब दियां परिक्रमा विच सौएगा ना ते ढाई वजे नाल तैनू ठा देना है ना उठेगा ते पानी दी बाल्टी जल्दी ने आके तां तैनू ठा ही देना है ना जे लाहा लैना ही ते सजना फिर इदा लिया जाना ही ते सौन नू ते फिर अपने घर भी सुते रहिने आ ना ओ किड्डी क गल है। सो इसलिए गुरु घर विच निमाणे बन के आईए निताणे बन के आईए ता सतगुरु झोलियां भर भर के तोरदे हन जन के दुष्ट अरिष्ट निवारो हो अपने सेवकां दे सारे पाप कट दिंदे हो माड़े कर्म कट दिंदे हो अपने सेवकां नू बख्शिशां नाल निवाज के अंदर दा हनेरा मिटा के ज्ञान दियां कन्नां नाल रोशना दिंदे हो। अब हम बस है आनंदत तरा ए सच्चे पातशाह ਤੁਹਾਡੀ ਕਿਰਪਾ ਨਾਲ ਤੁਹਾਡੇ ਬਚਨਾਂ ਦੇ ਨਾਲ ਅਸੀਂ ਉਸ ਧਰਤੀ 'ਤੇ ਵੱਸ ਗਏ ਹਾਂ ਉਹ ਧਰਤੀ ਸਾਡੀ ਹੋ ਗਈ ਹੈ ਤੁਸਾਂ ਸਾਡੀ ਝੋਲੀ ਪਾ ਦਿੱਤੀ ਹੈ। ਮਹਾਂਬਲੀ ਸ਼ਤਰੂ ਰਣ ਮਰਾ ਉਹ ਜਿਹੜਾ ਮਹਾਂਬਲੀ ਸ਼ਤਰੂ ਸੀ ਨਾ ਜੈਤ ਪੁਰਾਣਾ ਜਿਹਦਾ ਮੁਕਾਬਲਾ ਕੋਈ ਨਹੀਂ ਸੀ ਉਹ ਰਣ ਮੈਦਾਨ ਦੇ ਵਿੱਚ ਤੁਹਾਡੀ ਕਿਰਪਾ ਦੇ ਨਾਲ ਮਾਰ ਦਿੱਤਾ ਹੈ। ਸਤਿਗੁਰ ਲੱਗੇ ਬੂਝਬੇ ਫੇਰ ਧੰਨ ਮੇਰੇ ਸਤਿਗੁਰੂ ਅੰਤਰਜਾਮੀ ਜਿਵੇਂ ਕੋਈ ਨਿੱਕਾ ਜਿਹਾ ਬੱਚਾ ਹੁੰਦਾ ਨਾ ਛੋਟਾ ਜਿਹਾ ਅਤੇ ਉਹ ਆਪਣੇ ਮਾਂ ਬਾਪ ਨਾਲ ਜਾਂ ਦਾਦੀ ਦਾਦੇ ਨਾਲ ਗੱਲਾਂ ਕਰਦਾ ਹੈ ਕੋਈ ਗੱਲ ਦੱਸਦਾ ਹੈ ਮਾਂ ਬਾਪ ਨੂੰ ਦਾਦੀ ਦਾਦੇ ਨੂੰ ਉਹ ਗੱਲ ਚੰਗੀ ਤਰ੍ਹਾਂ ਪਤਾ ਹੈ ਉਹ ਫਿਰ ਵੀ ਪੁੱਛਦੇ ਨੇ ਹਾਂ ਦੱਸ ਫਿਰ ਕਿਵੇਂ ਉਹ ਬੱਚਾ ਬੜੀ ਰੀਝ ਨਾਲ ਦੱਸਦਾ ਹੈ ਮਾਂ ਬਾਪ ਉਹਦਾ ਦਿਲ ਰੱਖਣ ਲਈ ਪੁੱਛ ਰਹੇ ਹੁੰਦੇ ਤੋ ਕਹਿੰਦੇ ਮਹਾਰਾਜ ਜੀ ਦੱਸ ਭਾਈ ਕਾਲਿਆ ਫਿਰ ਕਿੱਦਾਂ ਜੰਗ ਹੋਈ ਸੀ ਜਿਵੇਂ ਉਹ ਪੁਰਾਣੇ ਜ਼ਮਾਨੇ 'ਚ ਨਹੀਂ ਵਹਿੰਦੇ ਉਹ ਉਂਗਲਾਂ ਦੇ ਨਾਲ ਬੰਨੀਆਂ ਹੁੰਦੀਆਂ ਸਨ ਪਤਲੀਆਂ ਪਤਲੀਆਂ ਤਾਰਾਂ ਅਤੇ ਥੱਲੇ ਲੱਕੜ ਦੇ ਜਿਹੜੇ ਸਨ ਕੱਠ ਪੁਤਲੀਆਂ ਉਹਨਾਂ ਨੂੰ ਉਹ ਮਦਾਰੀ ਨਚਾਉਂਦਾ ਸੀ ਬੋਲਦਾ ਆਪ ਆਵਾਜ਼ਾਂ ਬਦਲ ਬਦਲ ਕੇ ਲੱਗਦਾ ਸੀ ਉਹ ਲੱਕੜ ਦੇ ਗੁੱਡੇ ਗੁੱਡੀਆਂ ਬੋਲਦੇ ਨੇ ਜਿਹੜੀ ਉਂਗਲ ਹਿਲਾਉਂਦਾ ਉਹਨਾਂ ਦੀ ਹੱਥ ਪੈਰ ਬਾਂਹ ਲੱਤ ਹਿੱਲਦੀ ਸੀ ਲੱਗਦਾ ਸੀ ਇਹ ਭੱਜੇ ਫਿਰਦੇ ਨੇ ਸਤਿਗੁਰੂ ਤੁਸੀਂ ਖਿਡਾਉਣ ਵਾਲੇ ਤੁਸੀਂ ਹਿਲਾਉਣ ਵਾਲੇ ਤੁਸੀਂ ਸਭ ਕੁਝ ਸਾਨੂੰ ਕਰਨ ਵਾਲੇ ਅਤੇ ਮਹਾਰਾਜ ਜੀ ਆਪ ਹੀ ਪੁੱਛਦੇ ਨੇ ਦੱਸ ਭਾਈ ਕਾਲਿਆ ਕਿਵੇਂ ਜੰਗ ਹੋਇਆ ਸੀ ਫਿਰ ਕਹੋ ਕਾਲੇ ਕਿਮ ਕੀਨਸ ਫੇਰ ਕਾਲਾ ਦੱਸਦਾ ਮਹਾਰਾਜ ਉਹ ਬੜੀ ਫੌਜ ਲੈ ਕੇ ਆਇਆ ਸੀ ਅੱਗੇ ਅੱਗੇ ਢੋਲ ਵਜਾਉਂਦਾ ਸੀ ਮਹਾਰਾਜ ਪੁੱਛਦੇ ਨੇ ਅੱਛਾ ਫੇਰ ਕੀ ਹੋਇਆ ਰਚਿਓ ਜੰਗ ਤੁਮ ਕੌਣ ਪਰਕਾਰਾ ਤੁਸਾਂ ਫਿਰ ਕਿਵੇਂ ਕੀਤਾ ਉਹਨਾਂ ਨੇ ਕਿਵੇਂ ਹਮਲਾ ਕੀਤਾ ਤੁਸੀਂ ਅੱਗੋਂ ਕਿਵੇਂ ਡੱਕਿਆ ਕਿਮ ਬਲ ਭਇਓ ਸ਼ਤਰੂ ਕਿਮ ਮਹਾਰਾ ਐਡਾ ਵੱਡਾ ਵੈਰੀ ਕਿਵੇਂ ਤੇਰੇ ਕਾਬੂ ਆਇਆ ਭਾਈ ਕਾਲਿਆ ਕਿਵੇਂ ਫਿਰ ਤੂੰ ਉਹਨੂੰ ਮਾਰਨਾ ਕੀਤਾ ਸੁਣੋ ਪ੍ਰਭੂ ਜੇ ਮੈਂ ਸੁਣਤੇ ਰਹੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਫਿਰ ਕਾਲਾ ਨਾ ਥੋੜ੍ਹਾ ਜਿਹਾ ਮਾਣ ਜਿਹਾ ਹੋ ਹੀ ਜਾਂਦਾ ਹੈ ਬੰਦਾ ਸਧਾਰਨ ਹੁੰਦਾ ਹੈ ਮਾਣ ਹੋ ਜਾਂਦਾ ਸੁਣੋ ਫਿਰ ਸੱਚੇ ਪਾਤਸ਼ਾਹ ਮੈਂ ਦੱਸਦਾ ਫਿਰ ਮੈਂ ਉਹਨੂੰ ਕਿੱਦਾਂ ਮਾਰਿਆ ਸੀ ਸੰਗਰ ਬਿਖੇ ਨਾ ਕੁਛ ਬਲ ਲਹੇ ਸੱਚੇ ਪਾਤਸ਼ਾਹ ਮੈਦਾਨੇ ਜੰਗ ਵਿੱਚ ਤਾਂ ਉਹਦੇ ਕੋਲ ਹੋਇਆ ਹੀ ਕੁਛ ਨਹੀਂ ਅਸੀਂ ਤਾਂ ਸੁਣ ਸੁਣ ਕੇ ਡਰਦੇ ਰਹੇ ਬੜਾ ਤਕੜਾ ਹੈ ਬੜਾ ਤਾਕਤਵਰ ਹੈ ਬੜੀ ਸ਼ਕਤੀ ਵਾਲਾ ਹੈ ਮਹਾਰਾਜ ਮੈਦਾਨੇ ਜੰਗ ਵਿੱਚ ਉਹਦੀ ਕੋਈ ਤਾਕਤ ਨਹੀਂ ਚੱਲੀ ਕੋਈ ਸ਼ਕਤੀ ਨਹੀਂ ਚੱਲੀ ਸਭ ਤੇ ਧੀਰਗ ਜਿਸ ਕੋ ਜਾਨਾ ਜਿਹਨੂੰ ਸਭ ਤੋਂ ਵੱਡਾ ਜਾਣਦੇ ਸਨ ਬੜਾ ਬਲੀ ਹੈ ਬੜਾ ਯੋਧਾ ਹੈ ਸੈਂਕੜਿਆਂ ਤੇ ਭਾਰਾ ਪੈਣ ਵਾਲਾ ਸੋ ਸਭਹਿਨ ਤੇ ਲੱਗ ਕਰ ਮਨ ਮਹਾਰਾਜ ਉਹਦੇ ਸਾਰਿਆਂ ਤੋਂ ਮਾੜਾ ਸਾਰਿਆਂ ਤੋਂ ਕਮਜ਼ੋਰ ਨਿਕਲ ਆਇਆ ਬਾਹਰ ਸ਼ਕਤ ਕੋ ਏਕ ਚਲਾਇਓ ਬੜੇ ਮਾਣ ਵਿੱਚ ਆ ਕੇ ਭਾਈ ਕਾਲਾ ਕਹਿੰਦਾ ਉਹਨੇ ਬੜੇ ਜ਼ੋਰ ਦੇ ਨਾਲ ਬਰਸ਼ੀ ਦਾ ਵਾਰ ਮੇਰੇ ਤੇ ਜਦੋਂ ਕੀਤਾ ਜਿਸ ਤੇ ਕਸ਼ੂ ਘਾਵ ਨਹਿ ਆਇਓ ਮਹਾਰਾਜ ਮੇਰੇ ਦੋ ਦੰਦ ਜ਼ਰੂਰ ਟੁੱਟ ਗਏ ਪਰ ਹੋਰ ਕੋਈ ਜ਼ਖਮ ਮੈਨੂੰ ਨਹੀਂ ਆਇਆ ਕੋਈ ਬਰਸ਼ੀ ਨੇ ਮੇਰਾ ਕੋਈ ਨੁਕਸਾਨ ਨਹੀਂ ਕੀਤਾ ਲੱਗੇ ਉਹ ਧਕੇਲਾ ਸਮਸਰ ਆਏ ਮਹਾਰਾਜ ਜੀ ਭੁੱਲ ਗਿਆ ਤੋਰੇ ਦੰਤਣ ਦੀਏ ਗਿਰਾਏ ਦੰਦ ਉਹਨੇ ਮੇਰੇ ਦੋ ਭੰਨ ਦਿੱਤੇ ਜ਼ਰੂਰ ਪਰ ਮੈਂ ਉਹਦੇ ਹੱਥੋਂ ਮਰਿਆ ਨਹੀਂ ਜ਼ਖਮੀ ਨਹੀਂ ਹੋਇਆ ਡਿੱਗ ਨਹੀਂ ਸਕਿਆ ਨਹਿ ਆਗੇ ਤਿਸ ਪਰਵਿਸ਼ੀ ਨੋਕ ਉਹਦੀ ਨੋਕ ਮੇਰੇ ਮੁੱਖ ਵਿੱਚ ਆ ਕੇ ਨਹੀਂ ਵੱਜ ਸਕੀ ਨਹਿ ਲਓ ਬਲ ਕਰ ਰਹੀ ਸੋ ਰੋਕ ਮਹਾਰਾਜ ਜੀ ਮੈਂ ਰੋਕ ਲਈ ਸੀ
मैं ओदी बरशी रोक लई सी। याते अल्प बली मैं जाने ओ, इसलिए मेरे थोड़ा जे योदा वार हो सकिया। खेंच खड़क मैं तत शेण हाने ओ, मैं उससे विले तलवार कमा के जदो वार भरवा कीता। श्री हर राय सुनत मुस्काए, आए सारी गल सतगुरु जी सुनदे रहे। हां भाई कालिया किवें मारिया, फिर उन्हें जदो दसिया ना ऐदा उन्हें मैनू मारिया, मेरा तो कोई नुकसान बहुता नहीं होया, दो दंद जरूर टुट गए ने, एड्डी वड्डी जंग दे विचों दो दंदा नहीं कम सर गया, सौखा ही सी। तो महाराज मैं इको वार कीता ते उन्हूं मार दिता। तो सच्चे पातशाह जी ने वेख्या पे हूँ मैं इनू घेर रही है, जिवें बच्चे नूं बुखार चढ़दा होवे ते मां जरदी है कदे मेरा बच्चा बीमार हो जाए। सब तो भैड़ा रोग किहड़ा है मनुख नूं, हउमै दीर्घ रोग है, ये है सब तो भैड़ा रोग। तो सतगुरु जी अपने सिख नूं यह रोग नहीं होण देना चाहुंदे। तो महाराज जी कहन लगे सुन भाई कालिया, जै तह तन को भेव बताए। एक तैनूं गल दसीए, जैत किवें मरिया, मारिया तूं है पर असल गल तैनूं पता नहीं वह किवें मरिया, आ भाई तेनू दस दे। अलप बली नह तिस को जानो हो, जिन्हों कई जाना ना भी एवं निर्बल जिहा सी, ममूली जिहा सी, झाटी मर गया, वो एडा माड़ा ते एडा कमजोर नहीं सी जिड़ा तू समझी फिरदा है। सो बलवंत सदा पहचानो हो, जिन्ना बलवान तू सुनिया सी ओडा ही बलवान सी, ओडा ही योद्धा सूरमा सी। जब तुम जुटे बीच रण खेत, जिवें भाई कालिया रण खेत दे विच तू ते जैत प्राणा आमो सामने होए। पहुंचे हम सहाय के हेत, ता भाई कालिया बिलकुल ऐन तेरी पेठ ते असी खलोते होए सा उस वेले। दोए बीर पायण लपटाए, ते दो बली बीर उन्हां नूं असी हुकम कर दिता इहनूं जैत प्राणे नूं फड़ लो लत्तां तों, एदे कोलो भज्या ना जावे। दोए पुजा को बेगर रुकाए, दो नू कहा दियां बाहवां नू फड़ लो एदे कोलो वार ना होवे चंगी तरां। तऊ पहुंच तेन सांग परहारी, एदे बावजूद भी उन्हें बरशी चला दिती, एडा बली सूरमा सी। तब हम अहरण निज कर धारी, भाई कालिया लक्कड़ दी तेरी ढाल ने की ओदी बरशी रोकनी सी, असी लोहे दी ढाल तेरी ढाल दे अगे ढा दित्ती। साथ शीघ्रता कीन अगारी, ता बहुत शीघ्रता दे नाल लोहे दी ढाल अगे कर दित्ती एदी बरशी नूं रोकण लई। लग्यो वार तिस केर मझारी, वेख लै ओदी बरशी ने लोहे दी ढाल भी पाड़ के रख दित्ती ते पार लंघ गई। अहरन फोरत अगरत केली, इस तरह जदों ने ढाल पाड़ दित्ती ना ते जोर दे नाल अगे झटका लगा। रड़की जाए हमारी हथेली, साडी हथेली नू जाके ओदी नोक लग गई बरशी दी। चुंबी चुंच ए देखण कीजै, महाराज ने अपना दस्ते मुबारक विखा के ना यकीन दवाउन लई भाई कालिया जख्म दीदा ही, एक ममूली जिहा जख्म जिहा होया है भाई कालिया, ये जख्म है जैत पुराने की बरशी का। तू समझदा है भी वो को सरिया ही कुछ नहीं, आवेख असा हाथ डा के तेरे अगे करके तेनू ओदे वार तो बचाया। रुकी रही पुन हृदय जनीजै, ओदी बरशी साडे हाथ ते आ के रुक गई जिस वेले। इस ते जान लेहो मन माही, अपने मन विच भली प्रकार ये गल जान लै। अलप के बड़ो हुतो बाल ताही, ओ किड्डा क वड्डा होवेगा, हुण सोच लै निर्बल सी के बलवान सी, जे बलवान सी दे ममूली बलवान सी के वड्डा तगड़ा बलवान सी। तुझको जैत जान तो कहां, हाँ। तैनू की जानदा सी जैत पुराना, तू की चीज सा भला ओदे सामने। कौन है समुख होत बल महा, ओदे सामने तेरे कोल हो के नहीं सी लड़िया जाना, जेड़ी गल तुसी कहिंदे सी ना पहला कि महाराज नहीं लड़िया जाना, किवें लड़िया जावेगा, उन्हें सानू मार देना, वह गल तुसी सच्ची कहिंदे सी। असी तुहानू ओदे नाल लड़न वास्ते
जदों प्रेरिया तो सानू पता सी वो बड़ा डाढ़ा है उन्हें तुहानू मार मकाउणा है इसलिए आत्म रूप दे विच असी तुहाडे नाल ही सां हाथ के लात प्रहारत मारत जे वो एक तेरे कसुन मार दिंदा ना जां जोर नाल एक लत दा ठुड्डा तेरे मार दिंदा हम बिन अपर कौन त्रित धारत ता भाई कालिया सच्ची गल तेनू दसीए तू ओहदे एक कसुन दे नाल बसुद्ध हो जाणा तू धरती ते डिग पैना सी तेनू होश नहीं सी आउणा एक ठुड्डा मारदा ना ते तू बसुरत हो जाणा सी ए हाल तेरा जैत प्राणे ने कर देना सी सुन कै राहक हिर है तबै ए सुन के सारयां दा ध्यान सच्चे पातशाह दी हथेली ते लगे उस जखम वल चला गया सारे हैरानी नाल वेखन लगे बंदत हाथ बंद कर सबै सारे हाथ जोड़ जोड़ के लगे मत्ते टेकन सिर नवाउण सतगुरां दी जय जयकार करन धन धन गुर बिरद तुम्हारा धन हो सतगुरु जी धन हो धन है तुहाडा बिरद तुसी कृपा कर दियो सिख सहायक शत्रु महारा महाराज आपने कृपा करके साडा एडा वड्डा जिहड़ा शत्रु है वैरी है ओ मार दिता यह कुछ नई बात है नहीं ये कोई नवी गल ता नहीं है तुहाडा मुढ कदीमा दा सुभा ही है तुसी अपने प्यारियां ते कृपा करदे हो रक्षो हो सेवक जग जह कहीं आप जी अपने सेवकां दी रख्या करदे हो कृपा करके ए मुढ़ तो ही आप जी दा बिरद है अब राखो दास पाट की लाज जैसे राखी लाज भगत प्रहलाद की हरणाक्ष फारे कर आज पुन द्रौपदी पैज रखी हर प्रभ जी शीनत बस्त्र दीन बहु साज सुदामा अपदा ते राखिया गणका पड़त पूरे ते काज इस प्रकार तुसी लाज रख दियो एम सतगुर सो मेल हर खाए इस तरह सारी महाराज के सियाने वड्डे वडेरे सतगुरु हर राय साहब नू मिलके बड़े खुश होए बड़े आनंदित होए अज कल ऐसा संगत जी जेडे फूलकीए ने और जिन्हें बराड़ ने सिद्धू ने इन्हां सारयां दी जड़ इत्थे आ के रलदी है एक थां हुंदी है क्योंकि बराड़ ते सिद्धू पिछों एक ही ने ते फूलकीए भी बराड़ां दे विच्चों ही अगे जा के निकलदे ने पटियाले दी रियासत नाभे दी रियासत जींद दी रियासत ये हो गईआं ये वड्डियां रियासतां ये तो इलावा छोटियां छोटियां जिहड़ियां सरदारियां छोटियां छोटियां रियासतां ਉਹ ਵੀ ਸਾਰੀਆਂ ਇੱਥੋਂ ਮਹਾਰਾਜ ਦੇ ਵਿੱਚੋਂ ਹੀ ਫਿਰ ਅੱਗੋਂ ਜਾ ਕੇ ਨਿਕਲੀਆਂ ਨਮੋ ਠਾਨ ਡੇਰੇ ਨਿਜ ਆਏ ਇਸ ਤਰ੍ਹਾਂ ਨਮਸਕਾਰ ਕਰਕੇ ਆਪਣੇ ਡੇਰੇ ਨੂੰ ਵਾਪਸ ਆ ਗਏ ਆਪਣੋ ਗ੍ਰਾਮ ਵਸਾਵਣ ਕੀਨਾ ਆਪਣਾ ਨਗਰ ਆਪਣਾ ਗ੍ਰਾਮ ਵਸਾਉਣਾ ਕੀਤਾ ਇਹਨਾਂ ਨੇ ਗੁਰ ਸੇਵਾ ਕੇ ਰਹੇ ਅਧੀਨਾ ਸਤਿਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਬੜੇ ਅਧੀਨ ਹੋ ਕੇ ਰਹਿਣ ਲੱਗੇ ਕੇਤਕ ਸਮੋਂ ਬਿਤਾਇਓ ਜਬ ਇਸ ਤਰ੍ਹਾਂ ਵਾਹ ਵਾਹ ਸਾਰਾ ਸਮਾਂ ਜਦੋਂ ਬਤੀਤ ਕਰ ਲਿਆ ਸਾਕ ਸੁਤਾ ਸੁਤ ਕੇ ਚਹਿ ਤਬ ਸਾਧ ਸੰਗਤ ਜੀ ਹੁਣ ਇਹ ਚਾਹੁੰਦੇ ਨੇ ਧੀਆਂ ਪੁੱਤ ਸਾਡੇ ਜਵਾਨ ਹੋ ਗਏ ਨੇ ਅਤੇ ਕਈ ਤਾਂ ਵੱਡੀ ਉਮਰ ਵਿੱਚ ਵੀ ਤੁਰੇ ਜਾ ਰਹੇ ਨੇ ਪਰ ਉਹ ਜਿਹੜੇ ਪੁਰਾਣੇ ਇਹਨਾਂ ਦੇ ਮਾਲਕ ਅਤੇ ਨਵੇਂ ਸ਼ਰੀਕ ਪਹਿਲਾਂ ਤਾਂ ਉਹ ਮਾਲਕ ਹੀ ਸਨ ਨਾ ਵੀ ਜ਼ਮੀਨ ਸਾਰੀ ਸਾਡੀ ਹੈ ਤੁਸੀਂ ਸਾਡੇ ਤਰਸ 'ਤੇ ਹੋ ਸਾਡੇ ਗੁਲਾਮ ਬਣ ਕੇ ਰਹਿਣਾ ਪੈਣਾ ਤੋ ਸਾਧ ਸੰਗਤ ਜੀ ਉਹ ਜਿੰਨੇ ਜੈਤ ਪ੍ਰਾਣੀ ਦਾ ਸਾਰਾ ਕੁਟੁੰਬ ਕਬੀਲਾ ਅਤੇ ਭੁੱਲਰਾਂ ਦੇ ਜਿੰਨੇ ਕਬੀਲੇ ਸਨ ਪਿੰਡ ਸਨ ਉਹ ਇਹਨਾਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਸੀ ਰੱਖਦੇ ਉਹ ਇਹਨਾਂ ਨੂੰ ਆਪਣੇ ਤੋਂ ਕਮੀਨ ਸਮਝਦੇ ਸੀ ਨੀਵੇਂ ਸਮਝਦੇ ਸੀ ਤੋ ਉਹ ਇਹਨਾਂ ਨੂੰ ਨਾ ਤੇ ਸਾਕ ਦਿੰਦੇ ਸਨ ਨਾ ਇਹਨਾਂ ਦਾ ਸਾਕ ਲੈਂਦੇ ਸਨ ਨਹਿ ਤਿਸ ਦੇਸ਼ ਕਰ ਹੈ ਇਨ ਸਾਥ ਉਹ ਕਹਿੰਦੇ ਤੇ ਲਾਗੇ ਬੰਨੇ ਕੋਈ ਸਾਡਾ ਸਾਕ ਨਾ ਲੈਂਦਾ ਤੇ ਨਾ ਸਾਨੂੰ ਸਾਕ ਦਿੰਦਾ ਸਾਡੇ ਬੱਚੇ ਵਿਆਹੁਣ ਲਈ ਸਾਨੂੰ ਬਹੁਤ ਦੂਰ ਦੂਰ ਜਾਣਾ ਪੈਂਦਾ ਲੱਖ ਹੈ ਵਿਦੇਸ਼ੀ ਕੁੱਲ ਕੀ ਗਾਥ ਇਹ ਸਾਨੂੰ ਵਿਦੇਸ਼ੀ ਕਹਿੰਦੇ ਨੇ ਤੇ ਸਾਨੂੰ ਆਪਣੇ ਵਿੱਚ ਨਹੀਂ ਮਿਲਾਉਂਦੇ ਅਹੈ ਕੌਣ ਕਿਤ ਤੇ ਇਹ ਆਏ ਕਹਿੰਦੇ ਨੇ ਕੀ ਪਤਾ ਕੌਣ ਨੇ ਇਹ ਕਿੱਧਰੋਂ ਆਏ ਕਿਉਂਕਿ ਉਹ ਸਾਰੇ ਜੱਟ ਸਨ
ਤੇ ਇਹ ਵੀ ਜੱਟ ਸਨ ਪਰ ਇਹਨਾਂ ਨੂੰ ਉਹ ਮਾਨਤਾ ਨਹੀਂ ਸੀ ਦਿੰਦੇ। ਕੀ ਪਤਾ ਕਹਿੰਦੇ ਕੌਣ ਨੇ, ਅਸੀਂ ਨਹੀਂ ਇਹਨਾਂ ਦੇ ਨਾਲ ਕੋਈ ਰਿਸ਼ਤਾ ਨਾਤਾ ਕਰਨਾ। ਅਤੇ ਜੇ ਸਾਧ ਸੰਗਤ ਜੀ ਇਹਨਾਂ ਨੇ ਆਪਣੇ ਬੱਚੇ ਦਾ ਸਾਕ ਕਰਨਾ ਹੁੰਦਾ ਤਾਂ ਇਹਨਾਂ ਨੂੰ ਬਹੁਤ ਦੂਰ ਦੁਰਾਂਡੇ ਤਾਈਂ ਜਾਣਾ ਪੈਂਦਾ, ਬੜੇ ਯਤਨ ਕਰਨੇ ਪੈਂਦੇ। ਤੋ ਉਹਨਾਂ ਜ਼ਮਾਨਿਆਂ ਦੇ ਵਿੱਚ ਆਵਾਜਾਈ ਦੇ ਸਾਧਨ ਬਹੁਤ ਥੋੜ੍ਹੇ ਸਨ, ਯਤਨ ਇਹੀ ਹੁੰਦਾ ਸੀ ਕਿ ਜਿਹੜਾ ਸਾਕ ਹੈ ਉਹ ਲਾਗੇ ਬੰਨੇ ਹੋਵੇ, ਥੋੜ੍ਹੀ ਵਿੱਥ 'ਤੇ ਹੋਵੇ, ਜਿੱਤੇ ਪੈਦਲ ਤੁਰ ਕੇ ਹੀ ਜਾ ਸਕਦੇ ਹੋਈਏ। ਵੀ ਪੈਦਲ ਤੁਰੇ ਸਵੇਰੇ ਦੁਪਹਿਰ ਤਾਈਂ ਸ਼ਾਮਾਂ ਤਾਈਂ ਪਹੁੰਚ ਗਏ, ਇੰਨਾ ਕੀ ਵੱਧ ਤੋਂ ਵੱਧ ਪੈਂਡਾ ਹੋਵੇ, ਜ਼ਿਆਦੀ ਦੂਰ ਨਾ ਹੋਵੇ। ਲੇਤ ਨਾ ਦੇਤ ਨਾ ਸਾਕ ਹਟਾਏ, ਮਹਾਰਾਜ ਸਾਡਾ ਕੋਈ ਸਾਕ ਲੈਂਦਾ ਨਹੀਂ ਦਿੰਦਾ ਨਹੀਂ, ਇਹ ਤਾਂ ਦਾ ਹਾਲ ਸਾਡਾ ਹੋਇਆ ਪਿਆ ਹੈ। ਮਿਲ ਸਭ ਹੈ ਨਾ ਗੁਰ ਨਿਕਟ ਬਖਾਨੇ, ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਦੇ ਕੋਲ ਇਹਨਾਂ ਨੇ ਸਾਰਿਆਂ ਨੇ ਇਹ ਵਾਰਤਾ ਕੀਤੀਆਂ, ਇਹ ਬੇਨਤੀਆਂ ਕੀਤੀਆਂ। ਮਿਲਤ ਨਾ ਹਮ ਸੋ ਰਾਹਕ ਮਾਨੇ, ਸੱਚੇ ਪਾਤਸ਼ਾਹ ਜੀ ਕੋਈ ਵੀ ਸਾਨੂੰ ਜਿਹੜਾ ਆਪਣੇ ਬਰਾਬਰ ਨਹੀਂ ਇਹਨਾਂ ਵਿੱਚੋਂ ਜਾਣਦਾ। ਗ੍ਰਸਤੀ ਕੋ ਏਮ ਨਹਿ ਬਨ ਆਵੇ, ਗ੍ਰਸਤ ਬੰਦੇ ਵਾਸਤੇ ਇਹ ਮਾਮਲਾ ਔਖਾ ਹੋ ਗਿਆ, ਕਿਵੇਂ ਕੰਮ ਚੱਲੇਗਾ ਸਾਡਾ, ਸਾਡਾ ਕਿਵੇਂ ਨਿਭਾ ਹੋਵੇਗਾ ਜੇ ਸਾਨੂੰ ਲਾਗੇ ਬੰਨੇ ਸਾਕ ਨਾ ਕੋਈ ਦੇਵੇਗਾ ਨਾ ਕੋਈ ਲਵੇਗਾ, ਅਸੀਂ ਕਿਵੇਂ ਜੀਵਾਂਗੇ। ਬਿਨ ਸਰ ਬੰਦ ਕਰੇ ਕਿਮ ਭਾਵੇ, ਉਹਨਾਂ ਦੇ ਨਾਲ ਸਾਡੇ ਸੰਬੰਧ ਕਿਵੇਂ ਨਾ ਕਿਵੇਂ ਬਣ ਆਉਣ, ਸ਼ਰੀਕਾਬਾਜੀ ਤਿਆਗੀ ਜਾਵੇ। ਭਏ ਸੁਤਾ ਸੁਤ ਬੈਸ ਬਡੇਰੇ, ਸਾਡੇ ਕਈ ਧੀਆਂ ਪੁੱਤ ਤਾਂ ਬੜੀ ਵੱਡੀ ਉਮਰ ਦੇ ਹੋ ਚੱਲੇ ਨੇ, ਬਿਨਾਂ ਵਿਆਹ ਤੇ ਹਮ ਤੇ ਨਹੇਰੇ, ਵਿਆਹ ਤੋਂ ਬਿਨਾਂ ਉਹਨਾਂ ਵੱਲ ਅਸੀਂ ਵੇਖਦੇ ਹਾਂ ਸਾਨੂੰ ਬੜਾ ਦੁੱਖ ਆਉਂਦਾ। ਧੀਆਂ ਜਵਾਨ ਹੋ ਗਈਆਂ, ਵੱਡੀ ਉਮਰ ਦੀਆਂ ਹੋ ਗਈਆਂ, ਉਦੋਂ ਰਿਵਾਜ ਇਹ ਹੁੰਦਾ ਸੀ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੰਦੇ। ਅਤੇ ਸਾਧ ਸੰਗਤ ਜੀ 14-15 ਸਾਲ ਦੀ ਉਮਰ ਤੱਕ ਜਿਹੜਾ ਸੀ ਉਹ ਧੀ ਆਪਣੇ ਸਹੁਰੇ ਘਰ ਵੀ ਚਲੀ ਜਾਂਦੀ, ਨੌਂ ਵਿਆਹ ਕੇ ਆ ਜਾਂਦੀ, ਇਸ ਤਰ੍ਹਾਂ ਦਾ ਰਿਵਾਜ ਸੀ। ਉਹ ਕਹਿੰਦੇ ਸਾਡੀਆਂ ਧੀਆਂ 20-20 ਤੋਂ ਟੱਪ ਗਈਆਂ, 25-25 'ਤੇ ਪਹੁੰਚ ਗਈਆਂ, ਅਜੇ ਤੱਕ ਸਾਕ ਨਹੀਂ ਹੋਏ, ਮੁੰਡੇ ਵੀ ਸਾਡੇ ਉੱਤੇ ਤੁਰੇ ਫਿਰਦੇ ਨੇ ਅਜੇ ਸਾਕ ਨਹੀਂ ਹੋਏ। ਇਹ ਚਿੰਤਾ ਨਿਤ ਉਪਜੀ ਰਹੇ, ਇਹਦੀ ਚਿੰਤਾ ਹੈ ਹੁਣ ਸਾਨੂੰ ਸਭ ਤੋਂ ਵੱਡੀ, ਜ਼ਮੀਨ ਤੁਸਾਂ ਦੇ ਦਿੱਤੀ, ਘਰ ਅਸਾਂ ਬਣਾ ਲੈ, ਜਿਹਨੂੰ ਅੱਜ ਕੱਲ੍ਹ ਆਪਾਂ ਕੱਚਾ ਕਹਿੰਦੇ ਹਾਂ ਨਾ ਘਰ, ਉਹਨਾਂ ਵਾਸਤੇ ਇਹ ਵੀ ਮੈਲ ਹੁੰਦਾ ਸੀ, ਕਿਉਂਕਿ ਉਹਨਾਂ ਨੂੰ ਹੁਕਮ ਹੀ ਨਹੀਂ ਸੀ, ਆਗਿਆ ਹੀ ਨਹੀਂ ਸੀ ਕਿ ਕਿਤੇ ਪੱਕਾ ਮਕਾਨ ਬਣਾ ਕੇ ਬਹਿ ਜਾਣ ਇੱਕ ਥਾਂ। ਉਹ ਵਿਚਾਰੇ ਕੁੱਲੀਆਂ ਜਿਹੀਆਂ ਪਾ ਕੇ ਰਹਿੰਦੇ ਸੀ, ਅਤੇ ਜਦੋਂ ਉਹਨਾਂ ਨੇ ਛਤੀਰੀਆਂ ਪਾ ਪਾ ਕੇ, ਲੱਕੜਾਂ ਪਾ ਪਾ ਕੇ, ਛੱਤਾਂ ਪਾ ਲਈਆਂ ਪੱਕੀਆਂ, ਕੰਧਾਂ ਲਿਪ ਲਈਆਂ, ਉਹਨਾਂ ਨੂੰ ਐਂ ਲੱਗਦਾ ਸੀ ਸ਼ੀਸ਼ ਮਹਿਲ ਬਣਾ ਲਿਆ ਅਸਾਂ, ਆਹ ਤਾਂ ਮੌਜਾਂ ਲੱਗ ਗਈਆਂ, ਤਾਂ ਨਜ਼ਾਰੇ ਬਣ ਗਏ, ਇਸ ਤਰ੍ਹਾਂ ਸੀ। ਅੱਜ ਕੱਲ੍ਹ ਅਸੀਂ ਉਹਨੂੰ ਵੇਖ ਕੇ ਹੈਰਾਨ ਹੁੰਦੇ ਹਾਂ, ਇਹ ਤਾਂ ਕੱਚਾ ਘਰ ਹੈ। ਤਾਂ ਗੱਲ ਅਵਸਥਾ ਦੀ ਹੈ, ਜਿੰਨੀ ਮਾਇਆ ਵੱਧ ਆਈ ਜਾਂਦੀ ਹੈ, ਵੱਡੀ ਕੋਠੀ ਪਾਉਂਦੇ ਹਾਂ ਪਿੰਡ ਦੇ ਵਿੱਚ, ਸਾਰਾ ਟੱਬਰ ਅਮਰੀਕਾ ਇੰਗਲੈਂਡ ਚਲੇ ਜਾਂਦੇ ਹਾਂ, ਕੋਠੀ ਨੂੰ ਜਿੰਦਰਾ ਲਾ ਜਾਂਦੇ ਹਾਂ। ਉਸ ਕੋਠੀ ਵੱਲ ਵੇਖ ਕੇ ਜਿਹੜੇ ਪਿੰਡ ਨੇ ਲੋਕ ਉਹ ਆਪਣੇ ਢਾਈ ਜਾਂਦੇ ਨੇ, ਉਹ ਕਹਿੰਦੇ ਐਡੀ ਕੋਠੀ ਪਾਉਣੀ ਬਰਾਬਰ ਦੀ। ਤਾਂ ਕੋਠੀਆਂ ਦੇ ਚੱਕਰ ਦੇ ਵਿੱਚ ਹੀ ਨਾ ਫਿਰ ਕਰਜ਼ੇ ਚੜਾ ਲੈ, ਔਰ ਸਬਰ ਮੁੱਕ ਗਿਆ, ਸ਼ੁਕਰਾਨਾ ਮੁੱਕ ਗਿਆ। ਵਾਹਿਗੁਰੂ ਸਤਿਗੁਰੂ ਤੁਸਾਂ ਰੋਟੀ ਦਿੱਤੀ, ਤੁਸਾਂ ਜੀਣ ਵਾਸਤੇ ਹਰ ਤਰ੍ਹਾਂ ਦਾ ਰੁਜ਼ਗਾਰ ਕਿਰਪਾ ਕਰਕੇ ਦਿੱਤਾ, ਅਤੇ ਬੰਦਾ ਫਿਰ ਵੀ ਸਨਮੁਖ ਆ ਕੇ ਪਤਾ ਕੀ ਕਹਿੰਦਾ, ਸਾਡੀ ਵੀ ਗਰੀਬਾਂ ਦੀ ਸੁਣ, ਤੇਰੇ ਘਰ ਕਮੀ ਹੈ। ਉਹ ਕਹਿੰਦਾ ਕਮੀ ਇਹ ਹੈ ਵੀ ਲਾਗੇ ਗੁਆਂਢੀਆਂ ਦਾ ਜਿਹੜਾ ਹੈ ਉਹ ਮੇਰੇ ਨਾਲੋਂ ਮਕਾਨ ਵੱਡਾ ਹੈ, ਉਹਨਾਂ ਦੀ ਕਾਰ ਮੇਰੇ ਨਾਲੋਂ ਵੱਡੀ ਹੈ, ਉਹਨਾਂ ਦੇ ਮੁੰਡੇ ਵੱਡੇ ਦੇਸ਼ ਵਿੱਚ ਨੇ, ਮਹਾਰਾਜ ਅਸੀਂ ਉਹਨਾਂ ਦੀ ਬਰਾਬਰੀ ਕਰਨੀ। ਇਹ ਤਾਂ ਨਹੀਂ ਕਿਤੇ ਵੀ ਮੁੱਕਣਾ ਖੇਲ ਜਾ ਕੇ, ਇਹ ਤੇ ਦੌੜ ਲੱਗੀ ਰਹਿਣੀ ਹੈ, ਲੱਗੀ ਰਹਿਣੀ ਹੈ, ਕਦੇ ਵੀ ਨਹੀਂ ਮੁੱਕਣੀ। ਸ਼ਰਨ ਪਰੇ ਰਾਵਰ ਕੀ ਕਹੇ, ਉਹਨਾਂ ਨੇ ਆ ਕੇ ਕਿਹਾ ਮਹਾਰਾਜ ਤੁਹਾਡੀ ਸ਼ਰਨ ਪਏ ਹਾਂ, ਸਾਡਾ ਇਹ ਦੁੱਖ ਦੂਰ ਕਰ ਦਿਓ। ਸ਼੍ਰੀ ਹਰਿ ਰਾਏ ਕਿਰਪਾਲ ਸੁਭਾਏ, ਸਤਿਗੁਰੂ ਸ੍ਰੀ ਗੁਰੂ ਰਾਏ ਸਾਹਿਬ ਮਹਾਰਾਜ ਕਿਰਪਾ ਨਿਧ ਗਰੀਬ ਨਿਵਾਜ, ਭਾਖਿਓ ਇਹ ਭੀ ਸਿੱਧ ਹੋਏ ਜਾਏ। ਮਹਾਰਾਜ ਸੱਚੇ ਸਤਿਗੁਰੂ ਜੀ ਨੇ ਆਖਿਆ ਫਿਕਰ ਨਾ ਕਰੋ, ਕਾਰਜ ਤੁਹਾਡਾ ਇਹ ਵੀ ਹੋ ਜਾਏਗਾ। ਗੁਰ ਢਿਗ ਅਪਰ ਗਰਾਮ ਕੇ ਆਵੇ, ਇਸ ਪ੍ਰਕਾਰ ਸਤਿਗੁਰੂ ਜੀ ਦੇ ਕੋਲ ਇਹ ਸਾਰੇ ਕਾਰ ਵਿਹਾਰ ਕਰਦੇ। ਕੋਈ ਮੱਝ ਸੁਣਦੀ ਹੈ
ਘੰਟਾ ਪਹਿਲਾਂ ਦੁੱਧ ਲੈ ਕੇ ਖੀਰ ਲੈ ਕੇ ਸਤਿਗੁਰਾਂ ਦੇ ਦਰ 'ਤੇ ਆਉਂਦੇ ਨੇ। ਕੋ ਫਸਲ ਪੱਕਦੀ ਹੈ ਤਾਂ ਪਹਿਲੀ ਭਰੀ, ਪਹਿਲੀ ਫਸਲ ਦੇ ਵਿੱਚੋਂ ਕੁਝ ਹਿੱਸਾ ਉਹ ਸਤਿਗੁਰੂ ਜੀ ਦੇ ਦਰ 'ਤੇ ਲੈ ਕੇ ਆਉਂਦੇ ਨੇ। ਕੋਈ ਧੀ ਪੁੱਤ ਨਵਾਂ ਹੁੰਦਾ ਹੈ ਉਹਨੂੰ ਲਿਆ ਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚੋਂ ਗੁੜਤੀ ਦਵਾਉਂਦੇ ਨੇ, ਮਹਾਰਾਜ ਜੀ ਦੇ ਬਚਨਾਂ ਦੇ ਨਾਲ ਉਹਦਾ ਨਾਂ ਰੱਖਦੇ ਨੇ। ਇਸ ਪ੍ਰਕਾਰ ਇਹਨਾਂ ਦਾ ਭਰੋਸਾ ਅਤੇ ਇਹਨਾਂ ਦਾ ਸਿਦਕ ਸਤਿਗੁਰਾਂ 'ਤੇ ਹੈ। ਥੋੜ੍ਹੀ ਜਿਹੀ ਇੱਕ ਬੇਨਤੀ ਹੈ, ਆਹ ਸਿਦਕ ਆਪਣਾ ਹੈ ਆਪਣੇ ਸਤਿਗੁਰੂ 'ਤੇ? ਸਾਡਾ ਹੋਣਾ ਚਾਹੀਦਾ ਹੈ ਨਾ ਐਡਾ ਸਿਦਕ। ਮਹਾਰਾਜ ਸਾਡੇ ਘਰ ਦੇ ਵਿੱਚ ਕੋਈ ਮੱਝ ਸੂਈ ਹੈ ਅਤੇ ਪਹਿਲਾਂ ਅਸੀਂ ਉਹ ਪ੍ਰਸ਼ਾਦ ਗੁਰੂ ਘਰ ਲੈ ਕੇ ਆਈਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਵੇ, ਬਾਬਾ ਦੀਪ ਸਿੰਘ ਜੀ ਦਾ ਦਰ ਹੋਵੇ, ਉਹ ਭਾਵੇਂ ਆਪਣੇ ਪਿੰਡ ਦਾ ਹੀ ਗੁਰਦੁਆਰਾ ਸਾਹਿਬ ਹੋਵੇ, ਇਹ ਨਹੀਂ ਹੈ ਵੀ ਫਲਾਨੇ ਥਾਂ ਹੀ ਲਿਜਾਣੀ ਹੈ। ਮਾਫ਼ ਕਰਨਾ, ਅਸੀਂ ਗੁਰੂ ਘਰ ਦੇ ਦੁਖੀਆਂ ਦੀਆਂ ਕਬਰਾਂ 'ਤੇ ਨਹੀਂ ਡੋਲਣੀਆਂ ਭਰ ਭਰ ਕੇ ਲੈ ਕੇ ਜਾਂਦੇ। ਕਿੱਡਾ ਦੋਗਲਾਪਨ ਹੈ ਨਾ ਸਾਡੇ ਵਿੱਚ, ਪੁੱਤ ਗੁਰੂ ਦੇ ਹਾਂ ਅਤੇ ਗੁਰੂ ਦੇ ਦਰ 'ਤੇ ਨਹੀਂ ਪਹਿਲਾਂ ਆਪਾਂ ਪ੍ਰਸ਼ਾਦ ਲੈ ਕੇ ਆਉਣਾ, ਪਹਿਲਾਂ ਕਿਸੇ ਕਬਰ 'ਤੇ ਜਾਣਾ। ਖਾਲਸਾ ਜੀ, ਜਿਹੜੇ ਸਤਿਗੁਰਾਂ ਨੇ ਦਾਤਾਂ ਦਿੱਤੀਆਂ ਨੇ ਨਾ, ਉਹਦਾ ਸ਼ੁਕਰਾਨਾ ਕਰਨਾ ਸਿੱਖ ਲਈਏ, ਪੂਰੇ ਗੁਰੂ ਦੇ ਸਿੱਖ ਬਣੀਏ। ਬਨ ਹੈ ਸਿੱਖ ਹਰ ਭੇਟ ਚੜਾਵੈ, ਇਸ ਤਰ੍ਹਾਂ ਗੁਰੂ ਕੇ ਸਿੱਖ ਬਣ ਗਏ, ਹਰ ਭੇਟਾ ਗੁਰੂ ਦੇ ਦਰ 'ਤੇ। ਸਤਿਗੁਰੂ ਇਹ ਤਾਂ ਨਹੀਂ ਕਹਿੰਦਾ ਵੀ ਤੂੰ ਲੱਖ ਰੁਪਈਆ ਹੀ ਚੜਾ, ਭਾਵੇਂ ਅੱਧੀ ਕੌਡੀ ਹੋਵੇ ਖਾਂ ਕੋਲ, ਜੇ ਗੁਰੂ ਦੇ ਦਰ 'ਤੇ ਚੜਾਵਾਂਗੇ ਨਾ ਸ਼ਰਧਾ ਨਾਲ, ਭਰੋਸੇ ਅਤੇ ਸਿਦਕ ਨਾਲ, ਤਾਂ ਉਹ ਵੀ ਪ੍ਰਵਾਨ ਹੋ ਜਾਂਦੀ ਹੈ। ਤਿੰਨ ਕੇ ਸੰਗ ਉਚਾਰ ਹੈ ਵਾਹਕ, ਉਹਨਾਂ ਦੇ ਨਾਲ ਖਾਲਸਾ ਜੀ ਸਤਿਗੁਰੂ ਜੀ ਦੇ ਨਾਲ ਆ ਕੇ ਬਚਨ ਬਿਲਾਸ ਕਰਦੇ, ਹਰ ਗੱਲ 'ਤੇ ਸਲਾਹ ਮਸ਼ਵਰਾ ਲੈਂਦੇ ਮਹਾਰਾਜ ਦਾ। ਦੇਹੋ ਅਰ ਦੇਹੋ ਮਹਾਰਾਜ ਕੇ ਸਾਹਕ, ਸਤਿਗੁਰੂ ਜੀ ਨੇ ਫਿਰ ਉਹਨਾਂ ਨੂੰ ਵੀ ਕੋਲ ਬੁਲਾਇਆ, ਭੁੱਲਰਾਂ ਨੂੰ ਅਤੇ ਆਸ ਪਾਸ ਦੇ ਹੋਰ ਪਿੰਡਾਂ ਦੇ ਲੋਕਾਂ ਨੂੰ। ਉਹਨਾਂ ਨੂੰ ਆਖਿਆ ਜਦੋਂ ਵੀ ਵੇਖਾ ਵੇਖੀ ਆਏ ਨਾ, ਮਹਾਰਾਜ ਸਾਡੇ 'ਤੇ ਵੀ ਕਿਰਪਾ ਕਰੋ। ਅਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੁਹਾਡੇ 'ਤੇ ਕਿਰਪਾ ਤਾਂ ਹੋਣੀ ਹੈ, ਪਹਿਲਾਂ ਬਚਨ ਮੰਨੋ ਸਾਡਾ। ਮਹਾਰਾਜ ਮੰਨਾਂਗੇ। ਹਜ਼ੂਰ ਕਹਿਣ ਲੱਗੇ ਸਭ ਤੋਂ ਪਹਿਲਾਂ ਕੰਮ ਇਹ ਕਰੋ ਕਿ ਆਪਣੀਆਂ ਧੀਆਂ ਦੇ ਸਾਕ ਮਹਿਰਾਜਕਿਆਂ ਨੂੰ ਦਿਓ ਅਤੇ ਮਹਿਰਾਜਕਿਆਂ ਦੀਆਂ ਧੀਆਂ ਦੇ ਸਾਕ ਆਪਣੇ ਪੁੱਤਰਾਂ ਵਾਸਤੇ ਲਓ। ਇਨਕੀ ਕੁੱਲ ਆਛੀ ਪਹਿਚਾਨੋ, ਇਹਨਾਂ ਦੀ ਕੁੱਲ ਨੂੰ ਨੀਵੀਂ ਨਾ ਜਾਣੋ, ਇਹਨਾਂ ਦੀ ਕੁੱਲ ਬੜੀ ਚੰਗੀ ਹੈ। ਆਉਂਦੇ ਸਮੇਂ ਦੇ ਵਿੱਚ ਇਹਨਾਂ 'ਤੇ ਹੋਰ ਵੀ ਬਖਸ਼ਿਸ਼ਾਂ ਹੋਣੀਆਂ ਨੇ। ਨਿਜ ਮਨ ਮਹਿ ਨਹਿ ਸੰਸਾ ਠਾਨੋ, ਇਹਨਾਂ ਦੇ ਪ੍ਰਤੀ ਆਪਣੇ ਮਨ ਵਿੱਚ ਮੈਲ ਨਾ ਰੱਖੋ, ਇਹਨਾਂ ਦੇ ਪ੍ਰਤੀ ਕੋਈ ਸ਼ੰਕਾ ਨਾ ਰੱਖੋ। ਗੁਰ ਕੋ ਕਹਿਓ ਸੀਸ ਪਰ ਧਾਰਾ, ਜੋ ਮੇਰੇ ਸਤਿਗੁਰੂ ਗਰੀਬ ਨਿਵਾਜ ਜੀ ਸੱਚੇ ਸਤਿਗੁਰੂ ਜੀ ਕਹਿੰਦੇ ਨੇ, ਉਹ ਫਿਰ ਕਈਆਂ ਕਈਆਂ ਨੇ ਵਿੱਚੋਂ ਬਚਨ ਮੰਨ ਲੈ, ਸਿਰ ਨਿਵਾਇਆ। ਉੱਤਮ ਤਿੰਨ ਕੋ ਬੰਸ ਵਿਚਾਰਾ, ਇਹਨਾਂ ਦਾ ਬੰਸ ਵੀ ਉੱਚਾ ਜਾਣ ਕੇ ਮਹਾਰਾਜਕਿਆਂ ਦਾ ਕੁਝ ਕੁਝ ਸਾਕ ਹੋਣ ਲੱਗ ਪਏ। ਕਰਤ ਭਏ ਆਪਣੇ ਸੰਬੰਧ, ਆਪਣੇ ਸੰਬੰਧ ਕੀਤੇ ਨੇ, ਆਪਣੀਆਂ ਧੀਆਂ ਦੇ ਸਾਕ ਉੱਧਰ ਕੀਤੇ ਅਤੇ ਉੱਧਰ ਉਹਨਾਂ ਦੇ ਬੱਚਿਆਂ ਦੇ ਸਾਕ, ਸਾਧ ਸੰਗਤ ਜੀ ਉਹ ਵੀ ਇੱਧਰ ਲਏ। ਸਕਲ ਦੇਸ਼ ਵਾਸੀ ਕੀਏ ਸੰਦ, ਇਸ ਤਰ੍ਹਾਂ ਮਿਟਦਿਆਂ ਮਿਟਦਿਆਂ ਫਿਰ ਜਿਹੜਾ ਕਲੇਸ਼ ਸੀ, ਓਪਰਾਪਨ ਸੀ, ਉਹ ਮਿਟ ਗਿਆ ਅਤੇ ਆਪੋ ਵਿੱਚ ਦੀ ਫਿਰ ਸਾਧ ਸੰਗਤ ਜੀ ਸਾਂਝ ਬਣਨ ਲੱਗ ਪਈ। ਅੱਜ ਕੱਲ੍ਹ ਤਾਂ ਇੰਨਾ ਕੀ ਹੁੰਦਾ, ਖਾਸ ਕਰਕੇ ਸ਼ਹਿਰਾਂ ਵਿੱਚ, ਇੱਕ ਘਰ ਦੇ ਵਿੱਚ ਵਿਆਹ ਹੈ ਅਤੇ ਲਾਗੇ ਵਾਲਿਆਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ, ਪਤਾ ਵੀ ਹੋਵੇ ਤਾਂ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਪਰ ਪੁਰਾਣੇ ਜ਼ਮਾਨੇ ਦੇ ਪਿੰਡਾਂ ਦੇ ਵਿੱਚ ਜੇ ਪਿੰਡ 'ਚੋਂ ਇੱਕ ਧੀ ਦਾ ਵਿਆਹ ਹੈ ਨਾ, ਉਹ ਸਾਰੇ ਪਿੰਡ ਦੀ ਧੀ ਦਾ ਵਿਆਹ ਹੈ। ਤੋ ਜਦੋਂ ਇੱਕ ਬਰਾਤ ਉੱਤੇ ਢੁੱਕੀ ਹੋਵੇਗੀ ਮਹਾਰਾਜਕਿਆਂ ਦੀ, ਤਾਂ ਇਹ ਨਹੀਂ ਹੈ ਵੀ ਉਹ ਇੱਕ ਪਰਿਵਾਰ ਦਾ ਉਹਨਾਂ ਨਾਲ ਰਿਸ਼ਤਾ ਜੁੜਿਆ, ਉਹ ਬਰਾਤ ਦੀ ਸਾਂਭ ਸੰਭਾਲ ਸਾਰਾ ਪਿੰਡ ਹੀ ਕਰਿਆ ਕਰਦਾ ਸੀ। ਘੋੜੇ ਘੋੜੀਆਂ ਵਾਸਤੇ ਪੱਠੇ ਵੱਢ ਕੇ ਲਿਆਉਣੇ, ਘਾਹ ਵੱਢ ਕੇ ਲਿਆਉਣਾ, ਸਾਰੇ ਨੌਜਵਾਨਾਂ ਨੇ ਸਾਂਝਾ, ਅਤੇ ਦੁੱਧ ਜਿਹੜਾ ਸੀ ਸਾਰਿਆਂ ਨੇ ਉਹਨਾਂ ਦੇ ਘਰ ਲੈ ਕੇ ਆਉਣਾ ਉਹ ਦੋ ਚੌਂ ਦਿਨਾਂ ਲਈ, ਅਤੇ ਸਾਧ ਸੰਗਤ ਜੀ ਰਲ ਮਿਲ ਕੇ ਬਰਾਤ ਨੂੰ ਪ੍ਰਸ਼ਾਦਾ ਛਕਾਉਣਾ। ਇਸ ਤਰ੍ਹਾਂ ਇਹ ਪੁਰਾਣੇ ਜ਼ਮਾਨੇ ਦੀ ਰੀਤ ਸੀ।
ਤਾਂ ਬਹੁਤ ਉਹ ਨੇਕ ਜ਼ਮਾਨੇ ਸਨ। ਸਾਧ ਸੰਗਤ ਜੀ, 1947 ਦੀ ਵੰਡ ਦੇ ਬਹੁਤ ਬਹੁਤ ਆਪਾਂ ਕਿੱਸੇ ਇੰਟਰਵਿਊਆਂ ਦੇ ਰੂਪ ਵਿੱਚ ਇੰਟਰਨੈੱਟ 'ਤੇ ਵੀ ਸੁਣਦੇ ਹਾਂ, ਕਿਤਾਬਾਂ ਦਾ ਪੜ੍ਹਦੇ ਹੀ ਹਾਂ। ਤਾਂ ਉਦਾਸ ਵੇਖ ਰਿਹਾ ਸੀ ਇੱਕ ਬਜ਼ੁਰਗ ਪਾਕਿਸਤਾਨ ਦੇ ਵਿੱਚ, ਮੁਸਲਮਾਨ ਇੰਟਰਵਿਊ ਕਰਨ ਵਾਲਾ ਵੀ ਮੁਸਲਮਾਨ ਹੈ, ਉਹ ਆਪੋ ਵਿੱਚ ਬੈਠੇ ਗੱਲਾਂ ਕਰਦੇ ਨੇ। ਉਹਨੂੰ ਪੁੱਛ ਰਿਹਾ ਵੀ ਬਾਬਾ ਜੀ, ਜਦੋਂ ਤੁਸੀਂ ਉੱਧਰਲੇ ਚੜ੍ਹਦੇ ਪੰਜਾਬ ਤੋਂ ਆਏ ਸੀ, ਉੱਧਰ ਦਾ ਹਾਲ ਦੱਸੋ। ਅਤੇ ਉਹ ਵੀ ਬਾਬਾ ਬਜ਼ੁਰਗ ਮੁਸਲਮਾਨ ਦੱਸਦਾ ਭਈ ਅਸੀਂ ਗਰੀਬ ਸਾਂ, ਅਤੇ ਜਿਹੜੇ ਉਹਦੇ ਤਗੜੇ ਸਰਦਾਰ ਸਨ ਸਿੱਖ, ਉਹਨਾਂ ਨੇ ਪੁੱਛਣਾ ਵੀ ਕਿਉਂ ਭਾਈ ਫਲਾਨਿਆ, ਤੇਰੀ ਧੀ ਹੁਣ ਵਿਆਹੁਣ ਵਾਲੀ ਹੋ ਗਈ ਆ, ਕੋਈ ਸਾਕ ਲੱਭਿਆਈ? ਤੋ ਕਹਿਣਾ ਜੀ ਵੀ ਕੋਲ ਕੁਝ ਜੇਬ 'ਚ ਹੋਵੇਗਾ ਤਾਂ ਫੇਰ ਹੈ। ਉਹਨਾਂ ਕਹਿਣਾ ਤੂੰ ਸਾਕ ਲੱਭ, ਦਿਨ ਮਿਥ, ਫਿਕਰ ਨਾ ਕਰ, ਸਾਰੇ ਭਰਾ ਤੇਰੇ ਨਾਲ ਆ। ਅਤੇ ਉਹ ਬਾਬਾ ਕਹਿੰਦਾ ਹੈ ਜੇਬ ਵਿੱਚ ਇੱਕ ਰੁਪਈਆ ਨਹੀਂ ਸੀ ਹੁੰਦਾ ਅਤੇ ਧੀ ਦਾ ਵਿਆਹ ਹੋ ਜਾਂਦਾ ਸੀ, ਪਤਾ ਹੀ ਨਾ ਲੱਗਣਾ ਲੀੜਾ ਕੱਪੜਾ ਕਿੱਧਰੋਂ ਆ ਗਿਆ। ਕੋਈ ਦੁੱਧ ਮਠਿਆਈਆਂ ਰੋਟੀ ਪਾਣੀ ਸਾਰੇ ਪ੍ਰਬੰਧ ਹੋ ਜਾਣੇ, ਪਤਾ ਹੀ ਨਾ ਲੱਗਣਾ ਕਿੱਧਰੋਂ ਕਿੱਧਰੋਂ ਕੀ ਆ ਗਿਆ, ਸਾਰੇ ਪਿੰਡ ਨੇ ਰਲ ਮਿਲ ਕੇ ਧੀ ਵਿਆਹੁਣ। ਉਹ ਸੀ ਸਾਧ ਸੰਗਤ ਜੀ ਸੱਭਿਆਚਾਰ। ਸੱਭਿਆਚਾਰ ਚਰਖਾ ਥੋੜ੍ਹਾ ਹੁੰਦਾ, ਸੱਭਿਆਚਾਰ ਪੱਖੀ ਥੋੜ੍ਹਾ ਹੁੰਦੀ ਹੈ, ਸੱਭਿਆਚਾਰ ਫੁਲਕਾਰੀ ਥੋੜ੍ਹਾ ਹੁੰਦੀ ਹੈ, ਸੱਭਿਆਚਾਰ ਕੋ ਰੰਗ ਬਿਰੰਗਾ ਘੜਾ ਥੋੜ੍ਹਾ ਹੁੰਦਾ ਸਿਰ 'ਤੇ ਚੁੱਕਿਆ, ਜਾਗੋ ਕੱਢ ਲਈਏ ਸੱਭਿਆਚਾਰ ਹੈ। ਸੱਭਿਆਚਾਰ ਦਾ ਮਤਲਬ ਹੈ ਜੀਵਨ ਯੁਗਤ, ਰਹਿਣ ਸਹਿਣ ਦਾ ਤਰੀਕਾ, ਆਪਸ ਵਿੱਚ ਮਿਲ ਵਰਤਣ ਦਾ ਤਰੀਕਾ, ਕਿਵੇਂ ਰਲ ਮਿਲ ਕੇ ਆਪੋ ਵਿੱਚ ਦੀ ਵਰਤਣਾ ਹੈ, ਉਹ ਹੁੰਦਾ ਸੱਭਿਆਚਾਰ। ਹੋਰ ਸਰੋਂ ਦਾ ਸਾਗ ਹੀ ਸੱਭਿਆਚਾਰ ਬਣਾਇਆ ਅਸਾਂ, ਸਰੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਇਹੋ ਹੀ ਸੱਭਿਆਚਾਰ ਹੈ? ਨਹੀਂ ਪਿਆਰਿਓ, ਇਹ ਖਾਣ ਪੀਣ ਹੈ। ਸੱਭਿਆਚਾਰ ਦਾ ਮਤਲਬ ਉਹ ਹੈ ਵੀ ਆਪੋ ਵਿੱਚ ਕਿਵੇਂ ਰਹਿੰਦੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਕੇ। ਇਸ ਤਰ੍ਹਾਂ ਉਹ ਮਹਿਰਾਜ ਕਿਆਂ ਦਾ ਅਤੇ ਦੂਜਿਆਂ ਦਾ, ਖਾਸ ਕਰਕੇ ਭੁੱਲਰਾਂ ਦਾ, ਆਪੋ ਵਿੱਚ ਦੀ ਫਿਰ ਮਿਲ ਵਰਤਨ ਬਣ ਗਿਆ। ਸੋਤ ਔਰ ਸੋਤਾ ਵਿਆਹੋ ਸਭ ਲੀਨੇ। ਸੰਗਤ ਜੀ ਬਰਾੜਾਂ ਦੇ ਇਹ ਫਿਰ ਸਾਰੇ ਪਰਿਵਾਰ ਆਪੋ ਵਿੱਚ ਦੀ ਸਾਕ ਸੰਬੰਧ ਜਦੋਂ ਲਾਗੇ ਬੰਨੇ ਦੇ ਪਿੰਡਾਂ ਦੇ ਨਾਲ ਬਣ ਗਏ ਤਾਂ ਫਿਰ ਆਪੋ ਵਿੱਚ ਲੈਣ ਦੇਣ ਹੋ ਪਿਆ, ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝੇ ਹੋ ਗਏ ਅਤੇ ਇਸ ਤਰ੍ਹਾਂ ਇਹਨਾਂ ਦੀ ਇਸ ਇਲਾਕੇ ਵਿੱਚ ਸਮਾਈ ਹੋ ਗਈ। ਇੱਕ ਸਮ ਹੋਏ ਕਾਰ ਬਾਸਾ ਕੀਨੇ। ਇੱਕੋ ਵਿੱਚ ਰਲ ਮਿਲ ਕੇ ਦੁੱਧ ਆਪੋ ਵਿੱਚ ਦੀ ਮੱਖਣੀ ਹੋ ਗਏ ਨੇ, ਰਲ ਮਿਲ ਕੇ ਰਹਿਣ ਲੱਗੇ। ਗੁਰ ਕਰੁਣਾ ਤੇ ਚਹਿਤ ਸੋ ਪਾਇਓ। ਸਤਿਗੁਰਾਂ ਦੀ ਕਿਰਪਾ ਨਾਲ ਫਿਰ ਇਹਨਾਂ ਦੇ ਘਰਾਂ ਵਿੱਚ ਬੜੀਆਂ ਲਹਿਰਾਂ ਬਹਿਰਾਂ ਹੋਈਆਂ, ਫਿਰ ਫਸਲਾਂ ਵੀ ਚੰਗੀਆਂ ਹੋਣੀਆਂ ਸ਼ੁਰੂ ਹੋ ਗਈਆਂ। ਕੋਲ ਮਹਾਰਾਜ ਕੋ ਬਾਸ ਕਰਾਇਓ। ਇਸ ਤਰ੍ਹਾਂ ਮਹਾਰਾਜ ਕਿਆਂ ਦੀ ਕੁੱਲ ਦੀ ਮਹਾਰਾਜ ਨੇ ਇੱਥੇ ਸਮਾਈ ਕਰਾਈ, ਇਹਨਾਂ ਦਾ ਵਸੇਬਾ ਕਰਾਇਆ। ਬਖਸ਼ਿਸ਼ ਜਥਾ ਵਿਸਾਲੀ ਦੀਨ। ਬੜੀ ਭਾਰੀ ਬਖਸ਼ਿਸ਼ ਮਹਾਰਾਜ ਨੇ ਕਿਰਪਾ ਕਰਕੇ ਇਹਨਾਂ ਨੂੰ ਦਿੱਤੀ। ਸੋ ਅੰਬ ਕਥਾ ਸੁਣੋ ਸ਼ੁਭ ਚੀਨ। ਅਗਲੀ ਕਥਾ ਵੀ ਸੁਣੋ ਵੀ ਰਾਜ ਭਾਗ ਕਿਵੇਂ ਇਹਨਾਂ ਦੀ ਝੋਲੀ ਪਿਆ। ਦੋਹਰਾ ਲੋਹੀਆ ਦੂਸਰ ਸੰਦਲੀ ਬਾਲ ਅਵਸਥਾ ਮਾਹੇ। ਸਾਧ ਸੰਗਤ ਜੀ, ਸੰਦਲੀ ਅਤੇ ਫੂਲ ਇਹ ਦੋਵੇਂ ਛੋਟੀ ਉਮਰ ਦੇ ਛੋਟੇ ਛੋਟੇ ਬੱਚੇ ਸਨ, ਜਿਨ੍ਹਾਂ ਦੀ ਮਾਂ ਵੀ ਪਹਿਲਾਂ ਮਰ ਗਈ ਸੀ ਅਤੇ ਪਿਓ ਵੀ ਛੋਟੀ ਉਮਰ ਦਾ ਹੀ, ਛੋਟੀ ਉਮਰ ਸੀ ਬੱਚਿਆਂ ਦੀ ਜਦੋਂ ਵੀ ਚੜ੍ਹਾਈ ਕਰ ਗਿਆ। ਕਾਲੇ ਘੇਰ ਭਤੀਜ ਦਵੈ ਪਿਤਾ ਮਾਤ ਮ੍ਰਿਤ ਤਾਹੇ। ਜਿਹੜਾ ਭਾਈ ਕਰਮਾ ਸੀ ਉਹ ਚੜ੍ਹਾਈ ਕਰ ਗਿਆ ਅਤੇ ਕਾਲੇ ਦੇ ਸਿਰ 'ਤੇ ਇਹਨਾਂ ਦੀ ਜ਼ਿੰਮੇਵਾਰੀ ਪੈ ਗਈ। ਭਾਈ ਕਾਲਾ ਇਹਨਾਂ ਨੂੰ ਪਾਲਦਾ ਸੀ, ਫੂਲ ਅਤੇ ਸੰਦਲੀ ਨੂੰ, ਲੋਹੀਆ ਵੀ ਕਹਿੰਦੇ ਸਨ ਫੂਲ ਨੂੰ। ਤੋ ਸਾਧ ਸੰਗਤ ਜੀ, ਇਹਨਾਂ ਦੋਵਾਂ ਨੂੰ ਆਪਣੇ ਨਾਲ ਲੈ ਕੇ ਭਾਈ ਕਾਲਾ ਚੌਪਈ ਅਲਪ ਬੈਸਮ ਹੈ ਦੋਨੋਂ ਰਹੇ। ਛੋਟੀ
उम्र दे सन अजे बहुत घट माता पिता मृत्यु बादल हे माता पिता दोवें वारी वारी मर गए काले तब हित कर प्रत पाहरे भाई काले ने बड़े प्रेम नाल पुत्तां वांगू भतीजिया नू पालना शुरू कीता निज पुत्रन सम तिन हो निहारे अपने पुत्रां विच ते इन्हां विच फर्क कोई ना कीता एक दिन दोनों को ले संग एक दिन दोवें भतीजे अपने नाल लै के एक उठाए लिए अंक उतंग उछड़ चुके हुए ते तुरिया जांदा सतगुरां वल दुतीये को अंगुरी गहवाई एक नूं कुछड़ चुक लिया छोटे नूं ते वड्डे नूं उंगली ला लिया आवत पा समीप सुखदाही सच्चे पातशाह जी दे चरणां दे कोल पहुंचन लगा माग मह भले सिखावन करे रस्ते दे विच इन्हां दे नाल गल्लां करदा इन्हां नूं सिखावे भी जा के इदां मत्था टेकियो ऐदा जाके हाथ जोड़ के खलोयो ऐदा सतगुरां दे कोल अरदास जिवें आपां नहीं बच्चियां नूं कहिंदे वी बाबा जी दे कोलो आ चीज मंगो आ अरदास करो एवें ही सिखाउंदा जांदा वंदन ठान भए तब खरे ओह फिर जदों जाके लगे मत्था टेकण दोनों बालक थित तिस कला दोवें बालक उस वेले सामने खड़े हो के मत्था टेके पेट बजावत हाथ उताला दोवें बालक अपने पेट ते हाथ मार के ते फिर हाथ जोड़ दे सामने देख कृपाल तिन्हों की ढाल महाराज ने इन्हां दोवां वल वेख्या इस तरह करदियां वल बुझियो काले को सो हवाल भाई काले नूं पुछिया क्यों भाई कालिया आ तेरे भतीए की करदे ने इह बालक दोनों क्या करही आ निके निके बालक कहिंदे की ने दस भला हाथ प्रहार उदर पर धरही महाराज जी आप जी दे चरणां च बेनती करदे ने की बेनती कालिया करदे ने हाथ पेट ते मार के कर जोरत काले बच पाखे भाई काला हाथ जोड़ के कहन लगा माता पिता हीन मैं राखे इन्हां दे माता पिता दोवें चल वसे ते मेरे कोल दोवें रहिंदे हन कृपा आप की ते प्रत पारे महाराज आप जी दी कृपा हो जे ते इन्हां दी पालना होवे अनाथ बच्चियां दी अब एह पहुंचे निकट तुम्हारे तुहाडे चरणां विच आए ने भी तुहाडा ही आसरा है सानू शुद्धत रहत एह उदर बजावे ए सच्चे पातशाह एक डंग दी रोटी कई वरा मिलदी है कई वरा लंगे डंग होना पैंदा महाराज उन्हां जमाने सारिआं नाल इदां ही हुंदा सी रज के रोटी नहीं सी मिलदी ते शरीर नूं कम ज़्यादा करना पैंदा सी मेहनतां ज़्यादियां सन ते खाण नूं खुराक जिहड़ी मिलदी ओह खुराक सी तां चंगी पर ओह रजवीं भरवीं नहीं सी मिलदी तो साध संगत जी आपां मुहावरा भी वरतदे कदी सुणिआ जे भी रब्बा तीन टाइम दी रोटी दई नहीं खाइए भावें तीन टाइम पर मंगदे हां भी रब्बा दो टाइम की रोटी मिलती रहे असल च तां दो टाइम दी सी रोटी तीन ते असीं बना लैने वेल्यां ने ते कम करन नूं कुछ नहीं है बैठे रोटी खाई जाइए वारी वारी तो साध संगत जी ओह कहिंदे कई वार लंगे डंग होना पैंदा है ते कई वार एक डंग ही रोटी मिलती है कहन शकत नहि एव जनावै ते ए जनाउंदे ने भी साडे कोल तां कहण दी भी शक्ति नहीं है आप गरीब नवाज महाने ए गरीब निवाज आप जी महान हो कृपा निध हो बाल अनाथ गरीब निमाने ते असी बाल जे अनाथ हां निमाने जय हां गरीब जय हां सुन कै श्री हर राय बखाना ये हुण लगी जी हुण बख्शिश वड्डी महाराज जी ने भी कृपा दे घर विच आ के बचन कीते एह महान ते बन है महाना ए तां महान तो महान वड्डियां तो ही वड्डे बन गए जो तै ऊपर रखियो उठाए आ जेड़ा कुछड़ चुक के लियांदा ही ना जेड़ा निक्का है इसको बंस बद है अधकाए बाबा फूल चौधरी फूल कहन लगे कालिया आ जिहड़ा कुछड़ चुक के लियांदा ई इहदी बंस बड़ी वधेगी तो चौधरी फूल दी बंस दे विचों निकले पटियाले वाले ते नाभे वाले ए उहदी औलाद चों ही ने सारे
ਉਹ ਕਹਿਣ ਲੱਗੇ ਇਹ ਜਿਹੜਾ ਕੁਛੜ ਚੁੱਕਿਆ ਹੈ ਇਹਦੇ ਕੁੱਲ ਦੇ ਵਿੱਚ ਬੜੇ ਬੜੇ ਰਾਜ ਭਾਗ ਹੋਣਗੇ। ਮਹਿ ਪਾਲਕ ਬੜ ਸਹਿਨ ਸਮੇਤਾ ਰਾਜੇ ਹੋਣਗੇ ਤੇ ਫੌਜਾਂ ਰੱਖਿਆ ਕਰਨਗੇ। ਸਕਲ ਪਦਾਰਥ ਹੋਏ ਨਕੇਤਾ ਸਾਰੇ ਪਦਾਰਥ ਇਹਨਾਂ ਦੇ ਘਰਾਂ 'ਚ ਹੋਣਗੇ। ਪਦਾਰਥ ਭਾਵੇਂ ਅੱਜ ਵੀ ਬੜੇ ਨੇ ਉਹਨਾਂ ਦੇ ਘਰਾਂ ਵਿੱਚ, ਪਰ ਸੱਚ ਇਹ ਜੇ ਸਤਿਗੁਰਾਂ ਦੇ ਪਰ ਉਪਕਾਰ ਭੁੱਲ ਗਏ, ਸਤਿਗੁਰਾਂ ਦੇ ਪਰ ਉਪਕਾਰ ਭੁੱਲ ਗਏ, ਉਹ ਵਿਸਾਰ ਦਿੱਤੇ। ਇਸੇ ਲਈ ਫਿਰ ਸਾਧ ਸੰਗਤ ਜੀ ਫਿਰ ਕਈ ਵਾਰ ਦੁੱਖ ਵੀ ਭੋਗਣੇ ਪੈਂਦੇ ਨੇ। ਜਮਨਾ ਮਹਿ ਜਲ ਪਾਨ ਕਰਾਵੇ ਇਹਨਾਂ ਦੇ ਘੋੜੇ ਸਤਲੁਜ ਤੇ ਜਮਨਾ ਦਾ ਪਾਣੀ ਪੀਆ ਕਰਨਗੇ। ਚੜ ਤੁਰੰਗ ਨਿਜ ਓਜ ਜਨਾਵੇ ਚੜ ਕੇ ਘੋੜਿਆਂ ਤੇ ਆਪਣਾ ਬਲ ਵਿਖਾਇਆ ਕਰਨਗੇ। ਬਹੁ ਪੁਸ਼ਤਨ ਲਓ ਰਾਜ ਕਮਾਵੇ ਕਈ ਕਈ ਪੀੜੀਆਂ ਤੱਕ ਰਾਜ ਕਰਨਗੇ। ਅੱਜ ਤੱਕ ਆਪਾਂ ਵੇਖੀ ਜਾਂਦੇ ਹਾਂ ਵੀ ਰਾਜ ਕਰੀ ਜਾਂਦੇ ਨੇ। ਗੁਰ ਸੇਵਕ ਬਨ ਜਗਤ ਸੁਹਾਵੇ ਹੈ ਪਰ ਮਨਮੁਖ ਏਡੇ ਵੱਡੇ ਹੋ ਗਏ ਵੀ ਫਿਰ ਰਾਜ ਗਵਾਚਣਾ ਹੀ ਸੀ ਨਾ। ਜਦੋਂ ਆਪਾਂ ਮਨਮੁਖ ਹੀ ਬਣ ਜਾਈਏ ਫਿਰ ਦਾਤਾਂ ਪੱਲੇ ਨਹੀਂ ਰਹਿੰਦੀਆਂ। ਜਦੋਂ ਜੜ ਨਾਲੋਂ ਟੁੱਟ ਜਾਈਏ ਤੇ ਕਿੰਨਾ ਕੁ ਚਿਰ ਪੱਤੇ ਹਰੇ ਰਹਿ ਜਾਣਗੇ। ਮਹਾਰਾਜ ਨੇ ਆਖਿਆ ਇਹਨਾਂ ਦੀਆਂ ਕਈ ਕਈ ਕੁਲਾਂ ਰਾਜ ਭੋਗਣਗੀਆਂ। ਨੀਚੇ ਬਾਲਕ ਜੋ ਅਬ ਖਰੋ ਆ ਜਿਹੜਾ ਉਂਗਲ ਲਾ ਕੇ ਲਿਆਂਦਾ ਹੀ ਨਾ ਜਿਹੜਾ ਨਾਲ ਵੱਡਾ ਸੀ ਜਿਹੜਾ ਸੰਦਲੀ, ਇਹਦੇ ਬਾਰੇ ਮਹਾਰਾਜ ਜੀ ਕਹਿੰਦੇ ਇਸ ਕੋ ਬੰਸ ਹੋਏ ਜਗ ਖਰੋ ਇਹਦੀ ਜਿਹੜੀ ਬੰਸ ਹੈ ਨਾ ਵੀ ਜਗਤ ਦੇ ਵਿੱਚ ਬਹੁਤ ਤਗੜਾ ਨਾਮ ਪਾਵੇਗੀ। ਰਾਜ ਸਹਿਤ ਚੌਧਰਤਾ ਕਰੇ ਰਾਜ ਸਮੇਤ ਚੌਧਰਤਾ ਕਰਨਗੇ। ਜਿਹੜੀ ਸਾਧ ਸੰਗਤ ਜੀ ਜੀਂਦ ਦੀ ਰਿਆਸਤ ਹੈ ਨਾ ਇਹਦੀ ਕੁੱਲ ਵਿੱਚੋਂ ਹੈ ਤੇ ਨਿੱਕੀਆਂ ਨਿੱਕੀਆਂ ਬੜੀਆਂ ਸਰਦਾਰੀਆਂ ਚੌਧਰਾਂ ਜਗੀਰਾਂ ਹੋਰ ਵੀ ਇਹਨਾਂ ਦੇ ਖਾਨਦਾਨ ਦੇ ਵਿੱਚੋਂ ਅੱਗੇ ਨਿਕਲੀਆਂ। ਨਾਮ ਚੌਧਰੀ ਸਭ ਮਹਿ ਪਰੇ ਚੌਧਰੀ ਕਰਕੇ ਜਾਣੇ ਜਾਣਗੇ। ਚੌਧਰੀ ਫੂਲ ਤੇ ਚੌਧਰੀ ਜਿਹੜਾ ਸੰਦਲੀ ਇਹ ਜਾਣੇ ਜਾਣਗੇ ਤੇ ਅੱਗੇ ਇਹਨਾਂ ਦੇ ਬੱਚੇ ਵੀ ਬੜੇ ਚੌਧਰੀ ਹੋਣਗੇ। ਬਰ ਕੇ ਸਹਿਤ ਗੁਰੂ ਕੇ ਬੈਨ ਇਸ ਤਰ੍ਹਾਂ ਤੁਸੀਂ ਸੁਣਿਆ ਨਾ ਹਰਿਆਣੇ ਵਿੱਚ ਉਹ ਇੱਕ ਦੂਜੇ ਨੂੰ ਚੌਧਰੀ ਕਹਿ ਕੇ ਬੁਲਾਉਂਦੇ ਨੇ ਤੇ ਜੇ ਪੂਰੇ ਹਰਿਆਣੇ ਦੇ ਵਿੱਚ ਗਿਣਨਾ ਹੋਵੇ ਸਭ ਤੋਂ ਵੱਡੇ ਚੌਧਰੀ ਕਿਹੜੇ ਹੋਏ ਨੇ ਤਾਂ ਇਹ ਬਾਬੇ ਸੰਦਲੀ ਦੇ ਬੱਚੇ ਜਿਹੜੇ ਨੇ ਨਾ ਉਹ ਅਸਲ ਚੌਧਰੀ ਹੋਏ ਨੇ ਸਭ ਤੋਂ ਵੱਡੇ। ਸੁਣ ਕਾਲਾ ਪਰ ਫੁੱਲੇ ਤਨੈਣ ਇਹ ਸੁਣ ਕੇ ਭਾਈ ਕਾਲਾ ਬੜਾ ਹੀ ਖੁਸ਼ ਹੋਇਆ, ਬੜਾ ਹੀ ਪ੍ਰਸੰਨ ਹੋਇਆ। ਕਰ ਬੰਦਨ ਆਪਣੇ ਘਰ ਗਏ ਹੋ ਇਸ ਤਰ੍ਹਾਂ ਨਮਸਕਾਰ ਕੀਤੀ ਮੱਥਾ ਟੇਕਿਆ ਤੇ ਆਪਣੇ ਘਰ ਨੂੰ ਚਲਾ ਗਿਆ। ਸੰਗ ਭਾਰ ਜਾਂ ਬੋਲਤ ਭਏ ਹੋ ਬੜਾ ਖੁਸ਼ ਹੋ ਕੇ ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਸ੍ਰੀ ਸਤਿਗੁਰ ਹਰ ਰਾਏ ਕਿਰਪਾਲਾ ਸਤਿਗੁਰੂ ਹਰ ਰਾਇ ਸਾਹਿਬ ਮਹਾਰਾਜ ਜੀ ਨੇ ਆਜ ਬਾਕ ਕਹਿ ਕਰੇ ਨਿਹਾਲਾ ਅੱਜ ਤੇ ਕਿਰਪਾ ਕਰਕੇ ਮੈਨੂੰ ਨਿਹਾਲ ਨਿਹਾਲ ਹੀ ਕਰ ਦਿੱਤਾ। ਅੱਜ ਤੇ ਅਪਾਰੀ ਬਖਸ਼ਿਸ਼ ਮੇਰੇ ਤੇ ਕਰ ਦਿੱਤੀ। ਜੁਗਮ ਭਤੀਜੇ ਲੈ ਦਿਖ ਰਾਏ ਜੁਗਮ ਦੋਵੇਂ ਜਿਹੜੇ ਭਤੀਜੇ ਮੇਰੇ ਮੈਨੂੰ ਸੀ ਮਨ ਵਿੱਚ ਵੀ ਇਹ ਕਿਵੇਂ ਵਿਚਾਰੇ ਪਾਲਣਗੇ ਕਿਵੇਂ ਜ਼ਿੰਦਗੀ ਜੀਣਗੇ। ਮਹਾਰਾਜ ਨੇ ਬੜੀ ਕਿਰਪਾ ਕਰਕੇ ਇਹਨਾਂ ਨੂੰ ਬਖਸ਼ਿਸ਼ਾਂ ਦਿੱਤੀਆਂ। ਇਹਨਾਂ ਕੋਲ ਹੋਏ ਮਹਿਪਾਲ ਬਤਾਏ ਮਹਾਰਾਜ ਨੇ ਕਿਹਾ ਇਹਨਾਂ ਦੀ ਕੁੱਲ ਵਿੱਚ ਰਾਜ ਭਾਗ ਹੋਵੇਗਾ, ਬੜੇ ਰਾਜੇ ਹੋਣਗੇ ਇਹਨਾਂ ਦੀ ਕੁੱਲ ਵਿੱਚ। ਜਮਨਾ ਜਲ ਅਸਪਾਨ ਕਰਾਏ ਜਮਨਾ ਦਰਿਆ ਦਾ ਪਾਣੀ ਪੀਣਗੇ ਇਹਨਾਂ ਦੇ ਘੋੜੇ। ਰਾਜ ਚੌਧਰਤਾ ਧੀਰਗ ਪਾਏ ਬੜਾ ਰਾਜ ਬੜੀ ਚੌਧਰਤਾ ਇਹਨਾਂ ਨੂੰ ਪ੍ਰਾਪਤ ਹੋਵੇਗੀ। ਸੁਣਤ ਕੋਪ ਕਰ ਬੋਲੀ ਦਾਹਰਾ ਜਿਵੇਂ ਹੀ ਉਹਨੇ ਘਰਵਾਲੀ ਨੇ ਸੁਣਿਆ ਉਹਨੂੰ ਆ ਗਿਆ ਗੁੱਸਾ, ਉਹ ਟੁੱਟ ਕੇ ਪੈ ਗਈ ਤੇ ਕੀ ਕਹਿੰਦੀ ਐ ਨਿਰਪ ਹੋਏ ਸੁਣ ਤੈ ਮੁੱਧ ਧਾਰਾ ਉਹ ਆਂਦੀ ਬੱਲੇ ਚੌਧਰੀਆ ਤੇਰੇ ਇਹ ਤੇਰੇ ਭਤੀਜੇ ਤੇ ਹੋਣਗੇ ਰਾਜੇ ਤੇ ਇਹ ਤੇ ਬਣਗੇ ਚੌਧਰੀ। ਮੋਰ ਪੇਟ ਤੇ ਜਨਮੇ ਜੇਈ ਤੇ ਜਿਹੜੇ ਮੇਰੇ ਢਿੱਡੋਂ ਜੰਮੇ ਈ ਜਿਹੜੇ ਤੇਰੇ ਆਪਣੇ ਪੁੱਤ ਹਨ ਪ੍ਰਜਾ ਇਨਹੋ ਕੀ ਬਨ ਹੈ ਸੇਈ ਇਹ ਕੀ ਕਰਨਗੇ ਇਹਨਾਂ ਦੀ ਪ੍ਰਜਾ ਬਣਗੇ, ਇਹ ਇਹਨਾਂ ਦੇ ਸਿਪਾਹੀ ਬਣਗੇ, ਇਹ ਇਹਨਾਂ ਦੇ ਅੱਗੇ ਸਿਰ ਝੁਕਾਇਆ ਕਰਨਗੇ, ਇਹਨਾਂ ਦੇ ਨਿਆਣੇ ਰਾਜੇ ਬਣੇ ਤੇ ਤੇਰੇ ਜਿਹੜੇ ਨਿਆਣੇ ਹੋਣਗੇ ਉਹ ਇਹਨਾਂ ਦੇ ਅੱਗੇ ਸਿਰ ਝੁਕਾ ਕੇ ਤੁਰਿਆ ਕਰਨਗੇ। ਕਰ ਖੇਤੀ ਹਾਲਾ ਸੋ ਪਰ ਇਹ ਕਰਨਗੇ ਖੇਤੀ ਤੇਰੇ ਪੁੱਤ ਜਿਹੜੇ ਮੇਰੇ ਢਿੱਡੋਂ ਜਾਏ ਨੇ
ते तेरे भतीजियां दी जिहड़ी अगे कुल होवेगी खानदान ओह आया करनगे इन्हां कोलों मामला लैया करनगे ते तेरे पोते इन्हां नूं मामला तारिया करनगे वाह ओए चौधरीआ इह की कर आया है। हुण इस प्रकार घरवाली जिहड़ी है ओह चौधरी काले दे गल पै गई भी मेरे बच्चियां लई तां कुछ नहीं मंग के लियांदा इन्हां लई राज भाग मंग लिया जी। तो साध संगत जी रीसो रीसी नहीं कम करना चाहिदा। कल नूं अगे प्रसंग महाराज बख्शणगे भी जदों रीसो रीसी आपां जाणे आ ना फिर वह गल्लां थोड़ा बनदियां ने। असल दे विच जो सतगुरु त्रुट के देण एक ने ही दात आपस तेजो पाई है इहदा अर्थ है जिहड़ी मंग के लई दात ओह कादी दात है। एक ने ही दात आपस तेजो पाई है नानक सा करमात साहिब तुठै जे मिलै करमात ओ है जिहड़ी सतगुरु आप त्रुट के कहण कर झोली ते झोली च पा दे ओ है दात। ते जिहड़ी मंग के लैणी है महाराज मेरा आ कम कर दिओ मैं देख कराऊंगा महाराज मेरा आ फलाना कम हो जाए ते मैं इन्ने दिन सुखमनी साहब जी दे पाठ करांगा ये तो फिर गल ना ना होई। बाणी पढ़िए देख भी कराइए जिन्ने जोगे आ गए हैं सेवा करिए पर कहिए सच्चे पातशाह आप त्रुट के मेरी झोली पाओ ये गुरु का भाणा ये सतगुरु महाराज जी की बख्शिश अपने झोली दे विच आपां पाउणी है। अगे कल सुणांगे भी किवें फिर ये चौधरी अपने पुत्रां नूं लै के जाएगा ओह ही अपने भतीजियां दी रीस उन्हां दी नकल अपने मुंडियां कोलों किवें करवाएगा ते अगों की इन्हां दी झोली पवेगा ओह गुरु कृपा नाल कल नूं सुणांगे। भुल्लां चुक्कां दी खिमा आओ अखीरले बचनां नूं रसना द्वारा सांझे करिए सतगुरां दे दर कर दियां खुशियां प्राप्त करिए जी। कर खेती हाला सो पर हुकम इनो पर एह तब करे वाहिगुरु जी का खालसा वाहिगुरु जी की फतेह।